गड़गड़े दिन चढ़ आया उठता क्यों नहीं उठता बेबे क्यों तंग कर दिया सौ लैन दे नाले मैं कहना डीसी लगे हो भी उठ के दफ्तर जाना कमाल कर दिया वे जे डीसी लगा हुंदा ते तेरे ठौणा किन्ने सी फेर जना जद मर्जी सुता रहिंदा गल ते ए आ भी उठ के कोई काम धंधा कर ला मैं तेनु विहण जोगी होवां ओ बेबे की है आ तू नंगे पैरी किधर जाई ओ बाबा शतूत आला नहीं का ओदे गई हां सुखना सुखण लाके दा हो बाबा रह गए मैं उत्थे भी तेरे विवाह दी सुखना सोखा वा 40 दिन जाऊं हुण क्यों है मैं तुरी फिरदी हां कदे मेरे दसवीं जो पास होने की सुख कदे का सुख हूँ तो पिंड वाले भी तेरे पैरों का निशान देख के पछाण लेंगे कहते तेरी बेबे आए नंगी है बे जे दा जवान जहाड़ पुत व्याह ही ना मन दा होवे उहदी मां थां थां ना पटके ते होर की करे बेबे मैं हले ब्याह नहीं करवाना क्यों क्यों नहीं करवाना तेरे नाल दे जवाक दसवीं पढ़न लग पे ते तेरे तेरे हले वेड़े नहीं खेडन लगे वो क्यों मन हौला कर दिया बेबे आपां लोकां ने भी हटा लांगे वे लोकी गल्ला करदे ने जदों तेरू छड़ा छड़ा कहंदे आ ना मेरी हिक ते सप लेड़दा उदों मैं छड़ा होना केड़ी माड़ी गल है वाजपाई भी छड़ा ही है सलमान देख ला आपां लोकां दे जवाकां मगर नहीं लगना मेरी एक गल ना कन्न खोल के सुन ला जे चढ़े महीने तो पहला पहला तू विआह ली हां ना ना कीती एक गल जान ली तेरी बेबे किसे दी कार थल्ले आके मरजू बेबे ओ बेबे ओ बेबे तेरा कख नहीं बिगड़ना क्यों किस दी कार भरनी है ओ तू बेबे नूं दस क्यों नहीं दिंदा कि तू जिहड़ी कुड़ी नूं प्यार करदा सी ओह किते होर तुर गई आ गल बेबे नूं दस नहीं ना सकदा चार साल पहला कुड़ी नूं नहीं दस्सिया जद कहा सी चन्नो नूं कह दे मैं तेनूं प्यार करदा ओह किते होर तुर गई हुण बेबे नूं ना दस्सी बेबे जी तुर जाणगे लिया तू फोटो कढ मशूक तेरी फोटो मैं रखा आप रख लिया कर आप रख के मैं बेबे तो छित्र खाने है की कहूंगा की दी फोटो है ना मेरे नहीं छित्र पहनगे मेरी घर वाले ने मेनू लाइसेंस दिता होया भी बगानिया जनाने दी फोटो जेब च रख चन्नो तू मेनू कल्ले नु छड़ के क्यों तुर गई बोल डिठे बोल दस मैं कला की करूं हुण तेतो बिना आहो जे तू चार साल पहला इहदा ब्याह करा ला दी घट्टो घट्ट मेरे तां दिन दे तीन चार घंटे बचे कर दे लै जैली दा फोन है ये अड्ड दा वाला अज बनाउने इहदा बंदा बना बना मोरे दा हेलो हेलो ताजी की हाल है वीर दे बढ़िया बढ़िया तू सुना ओ कल यार अपने पिंडा वाल दा एक बंदा मिलया सी मैनू उहने दस्सिया मैनू कहंदे चन्नू दा ब्याह हो गया किसे नाल प्यार तां उहनू तूं करदा सी ना अ आओ आओ प्यार तो हुण भी करदा मैं आहो जी कहंदे घर वाली नाल प्यार करना चाहिदा भावें किसे दी होवे क्यों किसे दी तीवी नूं क्यों होवे अपनी तीवी नूं करदा प्यार मैं लै पिछले महीने तां तेरे नाल गल होई है मेरी उदों तक तां तू छड़ा सी ना बोल हुण ओ साडा ब्याह होए नूं बहुत टाइम हो गया ओ सानूं पंडित ने मना कीता सी भी दसणा नहीं किसे नूं तां ही असीं लुको रख्या मैं नहीं मंदा ये गल सच्ची है ता मेरी गल करा भरजाई नाल गल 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 कराना हट जा एक मिनट चन्नो आ गल सुनी आ ले तेरे दियोर नाल गल कर गल कर गल कर ओरे ओरे तेरा दियोर है तेरा दियोर है तेरा दियोर है अपने दियोर नाल गल कर ले आ ला कर गल ओए गल कर हेलो हेलो सत श्री अकाल भाभी जी बस थोड़ियां फोटो ही देखियां सी जी अज थोड़ी आवाज भी सुन ली ਤੁਸੀਂ ਤਾਂ ਸੋਹਣੇ ਬਹੁਤ ਹੋ ਜੀ ਪਰ ਤੁਸੀਂ ਇਹਦੇ ਨਾਲ ਵਿਆਹ ਕਿਵੇਂ ਕਰਾ ਲਿਆ ਜੀ ਬਸ ਵੀਰ ਜੀ ਸੰਜੋਗਾਂ ਦੀਆਂ ਗੱਲਾਂ ਨੇ ਪਰ ਮੈਨੂੰ ਡਿਟੇਲ 'ਚ ਦੱਸੋ ਜੀ ਤੁਸੀਂ ਓਏ ਚਲੋ ਡਿਟੇਲ ਦੇ ਲੱਗਦੇ ਆ ਅਸੀਂ ਕਿਤੇ ਕੰਮ ਜਾਣਾ ਬਾਅਦ 'ਚ ਗੱਲ ਕਰੀ ਓ ਤਾਜੀ ਤਾਜੀ ਇਹ ਤਾਂ ਸਾਲਾ ਕਾਂ ਜਲੇਬੀ ਲੈ ਕੇ ਚੱਕ ਕੇ ਓ ਤੂੰ ਝੂਠ ਕੇ ਬੋਲਿਆ ਓ ਹੁਣ ਘੱਟੋ ਘੱਟ ਮੇਰਾ ਫੋਨ ਕਰਕੇ ਦਿਮਾਗ ਤਾਂ ਨਹੀਂ ਖਾਊਗਾ ਜੇ ਕੱਲ ਨੂੰ ਪਤਾ ਲੱਗਿਆ ਫੇਰ ਐ ਕਿਵੇਂ ਪਤਾ ਲੱਗ ਜੂ ਉਹਨੇ ਇੰਡੀਆ ਆਉਣਾ ਨਹੀਂ ਆਪਾਂ ਕੈਨੇਡਾ ਜਾਣਾ ਨਹੀਂ ਤਾਜੀ ਓ ਤਾਜੀ ਤੇਰੀ ਚੰਨੋ ਗੁਰਦੁਆਰੇ ਰੋਂਦੀ ਹੋਈ ਗਈ ਸੀ ਕੀ ਹੋ ਗਿਆ ਉਹਨੂੰ ਮੈਨੂੰ ਕੀ ਪਤਾ ਤੇਰੀ ਸਹੇਲੀ ਆ ਤੂੰ ਆਪ ਜਾ ਕੇ ਪੁੱਛ ਲਾ ਚੱਲ ਠੀਕ ਹੈ ਮੈਂ ਆਉਣਾ ਇੱਕ ਮਿੰਟ ਆ ਜਾ ਫੜਫੜ ਕਰ ਛੱਡ ਪਰਾਂ ਉਹ ਤੂੰ ਆ ਤਾਂ ਸੀ ਉਹ ਗੱਲ ਸੁਣ ਮੈਨੂੰ ਲੱਗਦਾ ਇਹ ਰੋਣ ਤੋਂ ਪਿੱਛੇ ਨਾ ਇੱਕੋ ਹੀ ਚੱਕਰ ਉਹਨੂੰ ਲੱਗਦਾ ਉਹ ਤੂੰ ਵਿਆਹ ਤੋਂ ਬਾਅਦ ਵੀ ਉਹਦਾ ਖੇੜਾ ਨਹੀਂ ਛੱਡ ਰਿਹਾ ਗੱਲ ਕੋਈ ਹੋਰ ਵੀ ਹੋ ਸਕਦੀ ਹੈ ਹੋ ਸਕਦਾ ਉਹਦੇ ਘਰ ਵਾਲਾ ਉਹ ਤੇ ਹੱਥ ਚੱਕਦਾ ਹੋਵੇ ਫੇਰ ਤੂੰ ਲੜ ਲਾ ਉਹਦਾ ਕੇਸ ਵਕੀਲ ਬਣ ਕੇ ਵੱਡਾ ਜਨਾਨੀਆਂ ਦਾ ਪ੍ਰਧਾਨ ਮੈਂ ਅੰਦਰ ਜਾਵਾਂ
ਕਿਵੇਂ ਆ ਤੂੰ ਚੰਨੋ ਮੈਂ ਠੀਕ ਆ ਤੂੰ ਅੱਜ ਸਾਡੇ ਪਿੰਡ ਕਿਵੇਂ ਉਹ ਬਸ ਬਾਬਾ ਜੀ ਤੋਂ ਸਮਾਨ ਜਿਹਾ ਲੈਣਾ ਸੀ ਸਬੱਬ ਨਾਲ ਤੂੰ ਮਿਲ ਗਈ ਤਾਂ ਸੇ ਚੰਗਾ ਲੱਗਿਆ ਤੈਨੂੰ ਨੇ ਚਿਰ ਬਾਅਦ ਵੇਖ ਕੇ ਤੂੰ ਇਕੱਲੀ ਆਈ ਹੈ ਤੇਰੇ ਘਰ ਵਾਲਾ ਕਿੱਥੇ ਹੈ ਓ ਕੰਮ ਤੇ ਗਿਆ ਹੁਣ ਨਹੀਂ ਤਿਆ ਤੋਂ ਕੁਝ ਟਾਈਮ ਬਾਅਦ ਉਹ ਕੈਨੇਡਾ ਚਲੇ ਗਏ ਸੀ ਫਿਰ ਤੂੰ ਨਹੀਂ ਗਈ ਮੈਂ ਜਾਣਾ ਸੀ ਪਰ ਇੰਨਾ ਟਾਈਮ ਖੜ ਕੇ ਗੱਲ ਕਰਨਾ ਠੀਕ ਨਹੀਂ ਤੇਰੇ ਵਾਸਤੇ ਆ ਜਾ ਬਹਿ ਕੇ ਗੱਲ ਕਰਦੇ ਇੱਥੋਂ ਜਾਣ ਤੋਂ ਬਾਅਦ ਉਹਨੇ ਬਸ ਮੀਨਾ ਕੀ ਫੋਨ ਕੀਤਾ ਉਸ ਤੋਂ ਬਾਅਦ ਕਦੀ ਫੋਨ ਹੀ ਨਹੀਂ ਆਇਆ ਅੱਛਾ ਮੈਨੂੰ ਪਤਾ ਲੱਗ ਗਿਆ ਸੀ ਵੀ ਤੂੰ ਰੋਂਦੀ ਹੋਈ ਇੱਧਰ ਨੂੰ ਆਈ ਹਾਂ ਮੈਂ ਵੀ ਤਾਂ ਹੀ ਆਇਆ ਸੀ ਮੈਂ ਕੀ ਕਰਦਾ ਮੈਂ ਤੂੰ ਰਿਹਾ ਹੀ ਨਹੀਂ ਗਿਆ ਪਰ ਤੂੰ ਫਿਕਰ ਨਾ ਕਰ ਤੇਰੇ ਘਰ ਵਾਲਾ ਲੱਭਣ ਦੀ ਜ਼ਿੰਮੇਵਾਰੀ ਹੁਣ ਮੇਰੀ ਹੈ ਮੇਰਾ ਇੱਕ ਆੜੀ ਆ ਜੈਲੀ ਕੈਨੇਡਾ ਰਹਿੰਦਾ ਵੈਨਕੂਵਰ ਆਪਾਂ ਉਹ ਤੋਂ ਪਤਾ ਕਰ ਲਾਂਗੇ ਨਾਲੇ ਕਿਸੇ ਵੀ ਗੱਲ ਦੀ ਲੋੜ ਪਵੇ ਨਾ ਨੰਬਰ ਮੇਰਾ ਪੁਰਾਣਾ ਚੱਲਦਾ ਨਾਲੇ ਤੂੰ ਫਿਕਰ ਨਾ ਕਰ ਆਪਣਾ ਧਿਆਨ ਰੱਖੀ ਮੈਂ ਚੱਲਦਾ ਸਾਦਕੇ ਹੋਏ ਤਾਜੀ ਤੇਰੇ ਜਿਹੜਾ ਤੂੰ ਚੰਨੋ ਨੂੰ ਇਹ ਕਿਹਾ ਹੈ ਨਾ ਵੀ ਤੈਨੂੰ ਤੇਰਾ ਘਰ ਵਾਲਾ ਲੱਭ ਕੇ ਦਊਂਗਾ ਬਹੁਤ ਵਧੀਆ ਕੀਤਾ ਬਈ ਵਧੀਆ ਕੀਤਾ ਨਾ ਲੈ ਓਏ ਆਸ਼ਕ ਦਾ ਪਾਗਲ ਨੇ ਉਹੀ ਆਪਣੀਆਂ ਮਸ਼ੂਕਾਂ ਨੂੰ ਕਹਿੰਦੇ ਫਿਰਨਗੇ ਤੈਨੂੰ ਮੈਂ ਚੰਨ ਤੋੜ ਕੇ ਲਿਆ ਕੇ ਦਊਂਗਾ ਤਾਰੇ ਤੋੜ ਕੇ ਲਿਆ ਕੇ ਦਊਂਗਾ ਯਾਰ ਮਸ਼ੂਕ ਨੂੰ ਇਹੋ ਜਿਹੀ ਚੀਜ਼ ਲਿਆ ਕੇ ਦੋ ਜਿਹੜੀ ਕੰਮ ਵੀ ਆਵੇ ਹੁਣ ਤੂੰ ਘਰ ਵਾਲਾ ਲੱਭ ਕੇ ਲੈ ਕੇ ਦਏਗਾ ਉਹਦੇ ਕੰਮ ਵੀ ਆਊਗਾ ਪਿੱਛੋਂ ਖਾਈ ਜਾਈ ਧੱਕੇ ਨਿਆਣਾ ਹੋਣ ਵਾਲਾ ਉਹਦੇ ਉਹ ਜੇ ਨਿਆਣਾ ਹੋਣ ਵਾਲਾ ਤਾਂ ਹੀ ਤਾਂ ਸਭ ਤੋਂ ਵੱਧ ਲੋੜ ਆ ਉਹਨੂੰ ਮੇਰੀ ਜੇ ਕੱਲ੍ਹ ਉਹਦੇ ਨਿਆਣੇ ਪੁੱਛਣਗੇ ਵੀ ਸਾਡਾ ਬਾਪ ਕੌਣ ਹੈ ਘੱਟੋ ਘੱਟ ਮੈਨੂੰ ਮੂਹਰੇ ਤਾਂ ਖੜਾ ਕਰ ਦੂਗੀ ਅੱਛਾ ਤੂੰ ਉਹਦੇ ਨਿਆਣਿਆਂ ਨੂੰ ਆਪਣਾ ਨਾਂ ਦੇਣ ਨੂੰ ਫਿਰਦਾ ਹੈ ਨਾ ਜੇ ਨਿਆਣੇ ਤੇ ਨਾ ਸ਼ਕਲ ਨਾ ਮਿਲੀ ਫੇਰ ਓਏ ਅੱਜ ਕੱਲ੍ਹ ਕਿਹੜਾ ਸ਼ਕਲਾਂ ਮਿਲਾਉਂਦਾ ਫਿਰਦਾ ਹੁਣ ਉਹ ਜੰਮੀ ਗਾਹ ਨੀਗਰੋ ਦੇਵੇ ਤਾਂ ਕੀ ਕਹਿਣਾ ਉਹੀ ਤਾਂ ਮਿਲ ਵੀ ਜਾਊਗੀ ਤੇਰੇ ਨਾਲ ਤੂੰ ਨੰਨਾ ਪਾਉਣੋ ਨਾ ਹਟੀ ਉਹ ਤੂੰ ਆਪ ਸੋਚ ਜਿਹੜਾ ਬੰਦਾ ਉਹਨੂੰ ਪਿਛਲੇ 4 ਮਹੀਨੇ ਤੋਂ ਫੋਨ ਨਹੀਂ ਕਰ ਰਿਹਾ ਅਬਲ ਤਾਂ ਇਸ ਦੁਨੀਆ 'ਚ ਹੈ ਹੀ ਨਹੀਂ ਜੇ ਹੈਗਾ ਤਾਂ ਉਹਨੂੰ ਧੋਖਾ ਦੇ ਰਿਹਾ ਦੋਨੇ ਸੂਰਤਾਂ ਵਿੱਚ ਜ਼ਿੰਦਗੀ ਤਾਂ ਮੇਰੀ ਚੰਨੋ ਦੀ ਖਰਾਬ ਹੋ ਰਹੀ ਹੈ ਨਾ ਤਾਜੀ ਹੁਣ ਤੂੰ ਰੋਣ ਨਾ ਲੱਗ ਜੀ ਮੇਰੇ ਰੋਣ ਦਾ ਤਾਂ ਪਤਾ ਨਹੀਂ ਪਰ ਮੈਂ ਚੰਨੋ ਨੂੰ ਰੋਣ ਨਹੀਂ ਦੇਣਾ ਚਾਦਰ ਪਾਊਂਗਾ ਮੈਂ ਉੱਥੇ ਹੈਲੋ ਤਾਜੀ ਮੈਂ ਚੰਨੂ ਬੋਲ ਰਹੀ ਹਾਂ ਚੰਨੂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਤੂੰ ਆ ਸਕਦਾ ਹੈ ਬਸ ਮੈਂ ਅੱਖਾਂ ਤੋਂ ਕਿਆ ਗਿਆ ਜੇ ਮੋਟਰਸਾਈਕਲ ਨਾ ਚਲਾਉਣਾ ਹੁੰਦਾ ਫਿਰ ਤਾਂ ਉਹ ਵੀ ਧੋਣ ਦੀ ਲੋੜ ਨਹੀਂ ਸੀ ਬਸ ਆ ਗਿਆ ਮੈਂ ਠੀਕ ਆ ਤਾਜੀ ਮੈਂ ਤੜਕੇ ਤੜਕੇ ਕਿੱਥੇ ਚੱਲੇ ਆ ਕੱਲ ਤੇ ਕਹਿੰਦਾ ਸੀ ਮੇਰੇ ਕੋਲੋਂ ਡੀਸੀ ਲੱਗਿਆ ਮੈਂ ਰਾਤੋਂ ਰਾਤ ਕਿੱਥੋਂ ਦਾ ਲੱਗ ਗਿਆ ਉਹ ਜਿੱਥੋਂ ਦਾ ਮੈਂ ਡੀਸੀ ਲੱਗਿਆ ਬੇਬੇ ਉੱਥੇ ਕਿਸੇ ਵੇਲੇ ਵੀ ਭੱਜਣਾ ਪੈ ਸਕਦਾ ਪੁੱਤ ਰੋਟੀ ਤੇ ਖਾਲਾ ਕਿੱਥੇ ਤੁਰ ਪਏ ਮੁੱਖੜ ਬਾਣਾ ਮੂੰਹ ਚੁੱਕ ਕੇ ਉਹ ਤੇਰਾ ਪੁੱਤ ਡੀਸੀ ਲੱਗਿਆ ਚਪੜਾਸੀ ਨਹੀਂ ਵੇ ਚੰਦ ਮੈਂ ਰੁਕ ਜਾ ਵੇ ਮੇਰੀ ਗੱਲ ਤੇ ਸੁਣ ਓਏ ਆ ਗਿਆ ਬੇਬੇ ਉਹ ਆ ਗਿਆ ਚਾਚੀ ਗੱਲ ਤੇ ਸੁਣ ਤਾਜੀ ਤੂੰ ਮੇਰੇ ਲਈ ਕੀ ਕਰ ਸਕਦਾ ਹੈ ਮੈਂ ਕਿਹਾ ਤੂੰ ਹੁਕਮ ਤਾਂ ਕਰ ਮੈਂ ਸਾਰਾ ਕੁਝ ਕਰ ਸਕਦਾ ਮੈਂ ਸਾਰੀ ਰਾਤ ਸੁੱਤੀ ਨਹੀਂ ਸਮਝ ਨਹੀਂ ਆ ਰਿਹਾ ਤੇਰੇ ਕੋਲੋਂ ਜੋ ਕਰਵਾਉਣਾ ਚਾਹੁੰਦੀ ਹਾਂ ਉਹ ਕਿੰਨਾ ਕੁ ਸਹੀ ਆ ਮੈਂ ਤਾਂ ਕਹਿੰਦਾ ਬਿਲਕੁਲ ਸਹੀ ਹੈ ਤੂੰ ਬਸ ਤਿਆਰੀ ਖਿੱਚ ਇੱਧਰੋਂ ਮੈਂ ਤਿਆਰੀ ਕਰਦਾ ਮੇਰੀ ਪੂਰੀ ਗੱਲ ਸੁਣ ਲੈ ਮੈਂ ਤੇਰੀ ਕੋਈ ਗੱਲ ਨਹੀਂ ਸੁਣੀ ਸਿਆਣੇ ਬੰਦੇ ਨੂੰ ਇਸ਼ਾਰੇ ਕਾਫੀ ਹੁੰਦਾ ਮੇਰੀ ਹਾਂ ਹੈ ਮੇਰੀ ਹਾਂ ਹੈ ਬਸ ਮੇਰੀ ਹਾਂ ਹੈ ਹਾਂ ਮੇਰੀ ਹਾਂ ਹੈ ਮੇਰੀ ਪੈਂਦਾ ਬੇਬੇ ਕਿੱਥੇ ਆ ਲੈ
ਗਿਆ ਘਰੇ ਆ ਉਹ ਗੱਲ ਸੁਣ ਲੈ ਜੱਸਿਆ ਉਹ ਜੱਸੇ ਪੁੱਤ ਉਹ ਚਾਚੀ ਮੰਨ ਗਈ ਤੇਰੀ ਚੰਨੋ ਮੰਨ ਗਈ ਵਿਆਹ ਦੇਖਾਂਗੇ ਬਾਤੀਆਂ ਖਾਵਾਂਗੇ ਬਾਤੀਆਂ ਮੰਨ ਲਈ ਤੇਰੀ ਗੱਲ ਜਵਾਕ ਨੂੰ ਤਾਂ ਖੇਡਣ ਦੇ ਬਾਈ ਹੁਣ ਤਾਂ ਤੇਰੇ ਬਾਈ ਦੇ ਬੇੜੇ 'ਚ ਵੀ ਜਵਾਕ ਖੇਡਿਆ ਕਰਨਗੇ ਚੰਨੋ ਮੰਨ ਗਈ ਬਾਈ ਚੰਨੋ ਮੰਨ ਗਈ ਬਾਈ ਓਏ ਚੰਨੋ ਮੰਨ ਗਈ ਬਾਈ ਬਾਈ ਕੁਛ ਕਰੀ ਨਾ ਜਾ ਕੇ ਬੇਬੇ ਨੂੰ ਦੇਣਾ ਠੀਕ ਹੈ ਨਾ बेबे कुछ कबरी एड्डी वड्डी है तेनू की दसा मैं भारी बड़ी चक्की नहीं जाती बेबे अपने बेड़े च जवाक खेडिया करनगे एक मिनट हेलो मेरी बेबे गिर गई उन्हें चक ला पर यह नहीं चक्की आनी तू ही दस तू कितने आती इतनी है तू मैं गल तो दादा खुश खबर की है हाँ चलो हाँ ताजी मैं तेनू किन्ने फोन कर ले पूरी गलत सुन के जाया कर ओ मैं तेरी कोई गल नहीं सुननी मेरी हाँ है बस इना सौखा नहीं ताजी मैं अपने जीत नूं लभण कनेडा जाना चाहनी हाँ कि तू सच्ची मैनूं उत्थे लैके जा सकता है ताजी टाइम मैं क्या सी पूरी गल सुन के हाँ कही तू जो मर्जी कह चन्नो मेरे मुंह तो हाँ ही निकलना है सच्ची तू तैयारी कर ठीक है कुछ नहीं बेबे मैं वेला घूमता रहना ना मैं सोचता सी आ जगह आप आंगनबाड़ी वाले दे दी फिर जवाक खेडिया करनगे अपने बेड़े च फिर तू हाँ करे आया है और दस मैं की करदा ओए पता भी है कनेडा नू जहाज कड़ा जांदा है आहो उड़न वाला गल सुन ले मेरी जे थोनू सस्ते सस्ता एजेंट भी टकरिया ना तां दोनों दे ठप्पे जे लवाउण दे 25-30 लाख रुपया लै जूगा कित्थों लैके आएगा इश्क सब कुछ करवांदा इश्क सिर्फ खर्चे करवांदा भाई साहब मैं तां कदे सुनिया नहीं बे इश्क कमाइयां कर दिंदा होवे बेबे वाली जमीन बेच दांगे ओ तू पुरखां दी जमीन बेचेगा ओ जद मैं ही ना रहा पुरखां दी जमीन चटनी है डोके ले लो फिर जमीन तो देख दू मैं चन्नो नाल एक विश्वास से चलिया भी जे चन्नो का ब्याह होगा ना तो हुण मेरे नाल ही होगा क्योंकि जा तो ओदा बंदा है नहीं गा जे हैगा तो बंदा गलत है और रब दा वास्ता ओए किदू रब ने एक मौका मैनू होर दिता भी जे तू चन्नो नू लेके जा सकदा तो ले जा तेरिया इश्कालियां जबलियां सुन सुन के ना मैं पक गया धर्म नाल हुण तो मेरा अपनी तीवी नू भी इश्क करन जी नहीं करता ਕਿਦੂ ਮੈਨੂੰ ਗੱਲ ਦੱਸ ਮੈਂ ਸੁਣਿਆ ਸ਼ਹਿਰ 'ਚ ਬੰਦੇ ਦੇ ਸਾਰੇ ਅੰਗ ਉਂਗ ਵਿਕ ਜਾਂਦੇ ਆ ਸੁਣਿਆ ਤਾਂ ਮੈਂ ਵੀ ਆ ਬਸ ਫਿਰ ਤੇਰੀਆਂ ਅੱਖਾਂ ਵੇਚ ਦਿੰਦੇ ਆ ਤੂੰ ਕਰਨੀਆਂ ਵੀ ਕੀ ਨੇ ਘਰੋਂ ਖੇਤ 'ਤੇ ਜਾਣਾ ਹੁੰਦਾ ਤੈਨੂੰ ਕੁਛ ਛੱਡਿਆ ਕਰੂ ਉਹ ਤਾਂ ਚੰਗੀ ਅੱਖ ਟਕਾਈ ਆ ਚੰਨੋ ਤੇ ਮੇਰੀ ਅੱਖਾਂ ਕੱਢਣ ਨੂੰ ਫਿਰਦਾ ਉਹ ਤੂੰ ਪੁਰਖਿਆਂ ਦੀ ਜ਼ਮੀਨ ਹੀ ਵੇਚਦੇ ਓਏ ਬਸ ਉਹ ਤੇ ਇਸੇ ਗੱਲ 'ਤੇ ਲੈ ਕੇ ਆਉਣਾ ਸੀ ਹੁਣ ਬੇਬੇ ਨੂੰ ਮਨਾਉਣਾ ਤੇਰੀ ਜ਼ਿੰਮੇਵਾਰੀ ਹੈ ਜਿਵੇਂ ਮਰਜ਼ੀ ਮਨਾ ਠੀਕ ਹੈ ਆ ਵੀ ਕਿਦੂ ਤੇਰੇ ਕੋਲੇ ਨਹੀਂ ਆਇਆ ਮੱਥਾ ਟੇਕਦਾ ਦਾਈ ਆ ਗਿਆ ਸਦੇਹੀਆਂ ਨੂੰ ਲੈਣ ਦਿਨ ਤਾਂ ਚੜ ਲੈਣ ਦਿਆ ਕਰ ਜੜਾਂ ਚ ਬਹਿ ਗਿਆ ਮੇਰੇ ਪੁੱਤ ਦੀਆਂ ਉਹਦੇ ਕੋਲੇ ਕਾਹਨੂੰ ਆਇਆ ਮੈਂ ਤਾਂ ਤੇਰੇ ਕੋਲੇ ਆਇਆ ਮੇਰੇ ਕੋਲੋਂ ਪਹਿਲੇ ਲੈਣੇ ਆ ਤੂੰ ਕਨੇਡਾ ਤੋਂ ਰਿਸ਼ਤਾ ਆਇਆ ਦੇ ਲਈ
पहला मुंह बंद कर कुड़ी दे दंदी बढ़नी है कनेडा तो आहो कनेडा तो वो कनेडा वाला भी रीनी है और दादी दोहां दी फोटो खिंच के पा दी थी कंप्यूटर वाले टेलीविजन ते अच्छा वो उथे देख ली कनेडा कुड़ी ने वो ता सेंटी हो गई है दे मर गई क्यों की हुंदा ਕੁੜੀ ਮਰ ਗਈ ਦਰਫੜੇ ਮੂੰਹ ਤੇਰਾ ਕਾਲੇ ਮੂੰਹ ਵਾਲਿਆ ਮਰੀ ਕੁੜੀ ਨਾਲ ਵਿਆਹ ਕਰਾਉ ਮੈਂ ਆਪਣੇ ਮੁੰਡੇ ਦਾ ਖਸਮਾਂ ਨੂੰ ਖਾਵੇ ਕੈਨੇਡਾ ਮੈਂ ਨਹੀਂ ਕਰਦੀ ਇਹਦਾ ਵਿਆਹ ਨਹੀਂ ਨਹੀਂ ਮਤਲਬ ਲੱਟੂ ਹੋ ਗਈ ਇਹਦੇ ਤੇ ਕਹਿੰਦੀ ਵਿਆਹ ਕਰਾਉਣਾ ਦਾ ਤਾਜੀ ਸੋਹਣੇ ਨਾਲ ਨਹੀਂ ਕਰਾਉਣਾ ਹੀ ਨਹੀਂ ਪਰ ਉਹਦੇ ਲਈ ਇਹਨੂੰ ਕੈਨੇਡਾ ਭੇਜਣਾ ਪੈਣਾ ਮੈਂ ਤੈਨੂੰ ਭੇਜਦਾ ਚੰਨ ਤੇ ਹੈ ਇਹ ਵਿਆਹ ਲਈ ਤਾਂ ਮੰਨੇ ਔਂਤਰਾ ਨਾ ਖੱਤਾ ਜਿਹੜਾ ਕੋ ਰਿਸ਼ਤਾ ਲੈ ਕੇ ਆਉਂਦਾ ਉਹਨੂੰ ਐ ਪੈਂਦਾ ਜਿਸ ਤਰ੍ਹਾਂ ਬਿੱਲੀ ਚੂਹੇ ਨੂੰ ਪੈਂਦੀ ਆ ਅੱਛਾ ਆਹੋ ਓਏ ਓ ਬਾਈ ਬਾਈ ਦੇ ਚੱਲੇ ਓਰੇ ਓਏ ਹਾਂ ਓਰੇ ਆ ਕੀ ਆ ਓਰੇ ਆ ਕਰਦੇ ਆ ਇਹਦੇ ਨਾਲ ਗੱਲ ਕਰ ਮੇਰਾ ਪੁੱਤ ਜੀਉਂਦਾ ਹੱਸਦਾ ਰਹੇ ਇਹਦਾ ਭੱਜਿਆ ਫਿਰੂ ਚਾਹ ਬਣਾਵਾ ਚਾਹ ਨੂੰ ਤਾਂ ਰਹਿ ਨਹੀਂ ਦਿੰਨੇ ਆ ਬੈਗੀ ਲਾ ਲਾਂਗੇ ਪੈਗ ਤਾਂ ਇਹੀ ਲਵਾਉ ਹਾਂ ਬੈਠ ਬਈ ਆ ਤੇਰੀ ਛੜੇ ਵਾਲੀ ਮਿਆਦ ਹੁਣ ਪੁੱਗ ਗਈ ਬਸ ਵਿਆਹ ਲਈ ਹਾਂ ਕਰਦੇ ਹਾਂ ਜਾਂ ਮੈਂ ਨਹੀਂ ਕਰਦਾ ਕੀ ਕਰ ਲੇਗਾ ਤੂੰ ਠੀਕ ਆ ਨਾ ਕਰਦੀ ਪਹਿਲਾਂ ਕੁੜੀ ਦੇ ਦਰਸ਼ਨ ਦਾ ਪਾਲਾ ਹੈਂ ਮਰ ਜਾ ਕਿੰਨੀ ਸੋਹਣੀ ਬਿਲਕੁਲ ਮੇਰੇ ਵਰਗੀ ਸੋਹਣੀ ਤਾਂ ਇੰਨੀ ਹੈ ਤਾਈ ਵੀ ਮੇਰੀ ਘਰ ਵਾਲੀ ਕਹਿੰਦੀ ਵੀ ਕੁੜੀ ਨੂੰ ਹੱਥੋਂ ਨਾ ਜਾਣ ਦਿਓ ਕਹਿੰਦੀ ਇਹ ਤਾਜੀ ਨਾ ਮੰਨਿਆ ਤੂੰ ਨਹੀਂ ਜਾ ਵਿਆਹ ਕਰਾ ਲਈ ਦਰਫੜੇ ਮੂੰਹ ਤੇਰਾ ਪੁੱਤ ਕਰਦੀ ਹੈ ਕਰਦੇ ਕਰਦੇ ਬੇਬੇ ਕਿਤੇ ਆ ਪਤੰਦਰ ਦੂਜਾ ਵਿਆਹ ਕਰਾ ਕੇ ਆਪਦਾ ਘਰ ਹੀ ਨਾ ਪੱਟ ਲੇ ਬੰਦ ਗਿਆ ਲੈ ਹੋਰ ਹੁਣ ਹੁਣ ਕਹਾ ਤੈਨੂੰ ਪਰਨੋਟ ਤੇ ਲੈ ਕੇ ਦੇ ਖਿੱਚ ਵੀ ਕੈਨੇਡਾ ਨਹੀਂ ਦਿਓ ਨੀ ਕੀ ਮਤਲਬ ਆ ਮਤਲਬ ਵੀ ਤਾਂ ਹੀ ਗੱਲ ਇਹ ਹੈ ਵੀ ਕੁੜੀ ਕਹਿੰਦੀ ਮੁੰਡਾ ਮਹੀਨਾ ਆ ਕੇ ਮੇਰੇ ਕੋਲੇ ਰਹੇ ਮੈਂ ਇਹਦੇ ਰੰਗ ਢੰਗ ਦੇਖੂੰਗੀ ਦੇਖੂੰਗੀ ਵੀ ਗੋਰੀਆਂ ਗੋਰੀਆਂ ਕਿੰਨੀ ਤਾਂ ਨਹੀਂ ਝਾਕਦਾ ਕਿਤੇ ਪੱਕਾ ਹੋਣ ਦੇ ਚੱਕਰ 'ਚ ਕੈਨੇਡਾ ਆਉਣ ਨੂੰ ਫਿਰਦਾ ਹੋਵੇ ਉਹ ਕੈਨੇਡਾ ਜਾਣਾ ਕਿਹੜਾ ਖਾਲਾ ਜੀ ਦਾ ਬਾੜਾ ਪਿਆ 25-30 ਲੱਖ ਰੁਪਇਆ ਲੱਗਦਾ ਹੈ ਕਿੱਥੋਂ ਲਿਆਉਂਗਾ ਮੈਂ 4-5 ਕਿੱਲੇ ਨੇ ਮੇਰੇ ਕੋਲੇ ਉਹ ਵੇਚਦਾ ਹੁਣ ਮੈਂ ਕਿ ਨਹੀਂ ਠੀਕ ਆ ਫਿਰ ਨਾ ਕਰਦਾ ਨੇ ਕਰ ਦੋ ਕਰ ਦੋ ਨਹੀਂ ਨਹੀਂ ਪੁੱਤ ਨਾ ਨਹੀਂ ਕਰਨੀ ਤੇਰੇ ਵਿਆਹ ਲਈ ਤਾਂ ਮੈਨੂੰ ਭਾਵੇਂ ਸਾਰੀ ਜ਼ਮੀਨ ਵੇਚਣੀ ਪੈ ਜਾਏ ਮੈਂ ਵੇਚ ਦੂੰ ਪੁੱਤ ਕੋਈ ਗੱਲ ਨਹੀਂ ਮੇਰੇ ਲਈ ਇੰਨਾ ਹੀ ਬਹੁਤ ਹੈ ਕਿ ਤੂੰ ਵਿਆਹ ਲਈ ਹਾਂ ਕਰਦੀ ਮੈਂ ਕਰਦੀ ਹਾਂ ਅੱਛੀ ਆੜਤੀ ਨਾਲ ਗੱਲ ਜੈ ਬਾਬੇ ਸ਼ਤੂ ਤਾਲੇ ਦੀ ਜੈ ਬਾਬੇ ਸ਼ਤੂ ਤਾਲੇ ਦੀ ਜੈ ਬਾਬੇ ਦੀ ਜੈ ਬਾਬੇ ਬੇਬੇ ਪੁੱਤ ਤੂੰ ਛੱਡ ਪਰਾ ਜ਼ਮੀਨ ਫੇਰ ਬਾਂਝੂ ਮੈਂ ਕਰਦੀ ਆੜਤੀਆਂ ਨਾਲ ਗੱਲ ਜੈ ਬਾਬੇ ਸ਼ਤੂ ਤਾਲੇ ਦੀ ਜੈ ਬਾਬੇ ਸ਼ਤੂ ਤਾਲੇ ਮਾਫ ਕਰਦੀ ਬੇਬੇ ਪਹਿਲੀ ਵਾਰੀ ਝੂਠ ਬੋਲਿਆ ਤੇਰੇ ਕੋਲ ਮੇਰੇ ਕਿਹੜਾ ਬਸ ਹੈ ਮੈਂ ਕੀ ਕਰਾਂ ਕੈਨੇਡਾ ਜਾਣ ਦਾ ਪ੍ਰਬੰਧ ਤਾਂ ਮੈਂ ਕਰਤਾ ਪਰ ਫਿਰ ਵੀ ਤੂੰ ਇੱਕ ਵਾਰੀ ਸੋਚ ਲੈ ਜਿਹੜਾ ਬੰਦਾ ਤੈਨੂੰ 4 ਮਹੀਨੇ ਤੋਂ ਫੋਨ ਨਹੀਂ ਕਰ ਰਿਹਾ ਪਤਾ ਨਹੀਂ ਕਿਉਂ ਮੈਨੂੰ ਸਹੀ ਜਾਣ ਲੱਗਦਾ ਜੇ ਤੂੰ ਕਹੇ ਤਾਂ ਜੈਲੀ ਨੂੰ ਉਹਦੇ ਪਤੇ 'ਤੇ ਭੇਜ ਕੇ ਉਹਦੀ ਸੂਹ ਲਾ ਸਕਦੇ ਹਾਂ ਆਪਾਂ ਨਹੀਂ ਤਾਜੀ ਮੇਰਾ ਦਿਲ ਕਹਿੰਦਾ ਹੈ ਕਿ ਜੀਤ ਕਿਸੇ ਬਹੁਤ ਵੱਡੇ ਮੁਸੀਬਤ 'ਚ ਆ ਮੈਂ ਕੈਨੇਡਾ ਜਾਣਾ ਹੀ ਜਾਣਾ ਜੀ ਜੀਤਾ ਪਤਾ ਉਹ ਖੜੇ ਨੇ ਟੈਕਸੀ ਵਾਲੇ ਆ ਚਲੀਏ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਬਾਈ ਕਿੱਥੇ ਜਾਣਾ ਤੁਸੀਂ ਆਹ ਪਤੇ 'ਤੇ ਜਾਣਾ ਕਿੰਨੇ ਪੈਸੇ ਲੱਗਣਗੇ $80 ਸਰ ਰੁਪਈਏ 'ਚ ਕਿੰਨੇ ਹੋਏ 4,000 ਰੁਪਏ ਇੰਨੇ ਉਹ ਅਸੀਂ ਕਿਰਾਏ 'ਤੇ ਕਰਾਉਣੀ ਆ ਟੈਕਸੀ ਚੱਲ ਨਹੀਂ ਪਾਉਣਾ ਇੱਥੇ ਘੜੁੱਕਾ ਨਹੀਂ ਮਿਲਦਾ ਕੋਈ ਤਾਜੀ ਪੈ ਜਾ ਆਪਾਂ ਕੈਨੇਡਾ ਖੜੇ ਹਾਂ ਗੱਲ ਪੱਕੀ ਆ ਕੈਨੇਡਾ 'ਚ ਕਿਤੇ ਖੜੀ ਨਾ ਰਹੀ ਜੀ ਚਲੋ ਚਲੋ ਭਾਈ ਸਾਹਿਬ ਚਲੋ ਜੀ ਪਹੁੰਚਾ ਕੇ ਆ ਜਾ ਚਲੋ ਆ ਜਾ ਹਾਂ
चन्नू तू फिक्र ना कर, मैं तेरे नाल। कैसी हो बंदा ठीक नहीं कोई ना पर हो किया तुसी दसोगे पहला जीत नु बाहर बुलाओ जीत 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 पिछले 10 साल तो पर जीत ने पता सानू इथों दा दिता देखो जी उन्हें थोनू ये एड्रेस क्यों दिता है ये तो नहीं मैं कुछ कह सकता पर यह तो मेरा घर है ते मैं ही इत्थे रह रहा पर थोड़ा बंदा झूठ बोलता है मैनू लगता तुसी बाहरों सफर तो आए हो आज अंदर चाह पानी पी लैने नहीं जी आखिरी बार इन्हें कदों गल हुई जी 4 महीने पहला 4 महीने पहला कोई इदा की गलबात हो जिस गल पिछे लैके कोई टेंशन कोई प्रॉब्लम कोई भी इदा की इनफॉर्मेशन जी तुम मेरे शेयर कर सको नहीं आखिरी बार जब गल हुई सी तब बहुत खुश सी मेरा जी मिल जूगा ना अपने वालों पूरी कोशिश करांगे मैं थोनू अपना फोन नंबर दिंदा यह हैगा मेरा फोन नंबर तुसी भी एक लोकल नंबर लैके मैनू दे दिओ जिदे ते मैं तुहानू कॉन्टैक्ट कर सकूं ठीक है सत श्री अकाल लो भाजी चल पिया तुहाडा फोन तेरा ना की आलू वट्टा रहिंदा किथे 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 फोन आ गया पुत्तोई ये कीदा नंबर हैलो हैलो आ आ किद्दू मैं बोलदा दाजी ओ ताजी तू पहुंच भी गया ओए हां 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 पहुंच गया सी अच्छा हां ओ यार ओ जीत दा बंदा गलत ही निकलया जेड़ा तेरी भरजाई नु पता दस्या सी ना ओथे तां रहंदे नहीं ओ और वाहे गुरु भरजाई तां फिर बेचारी अद्धी रह गई होगी इस दुख च है ओए दू पहला ओ पाईया रहे ऐ कर मैं तेरी भरजाई नु इंडिया लेके आउना तू ओथे ब्याह दी तैयारी कर टेंट वधिया लवा ली चक दे ओ तू आ जा मैं तेरे आंदे नु टेंट लवा के रखदा हां आ जा चंगा सूत है सारे नु हां सारे नु सत श्री अकाल बुला दी चंगा ओके सत श्री अकाल ए चाचे दा ब्याह आ गया ताजी दा ओए तेनु नवे लीड़े सवा जाने आ पुत्ता पा मेरी मुगड़ू तेनू की लगता चन्नू जीत देता तो खेर है जे आप लभ भी लैने ना तेनू दुख तो बिना कख नहीं मिलना चल आप पिंड मुड़ चलिए पिंड जाके मैं की करूं कल ये नहीं आ जाना मैंने 100 सवाल करूं मेरा पापा कितने है की जवाब दूंगी मैं जीत नू लभे बिना इतों नहीं जाऊंगी चन्नू मैं तेनू ऐ टुटते हुए नहीं देख सकता
हुण तेरे अंदर एक होर जान भी पलदी है। तू ठीक कह रहा है, चची ते दा ख्याल रखन लई है नी, मैनू तां ओहदी निशानी दा ख्याल रखना चाहिदा है। तू रहन लई जगह ला। मैं करदा कुछ। तू कहिंदा सी ना तेरा दोस्त आ जैली। ओ नहीं नहीं, ओहदे कोले जाके की करना आपां? क्यों, साडे को पैसे भी घट आ, की पता इत्थे किन्ने दिन रहना पऊ। ओ सच, ओ तां बात निकली हुई है। माता हुण वाले बच्चे ते असर पैंदा है, आपां ऐ करदे आ कोई सस्ता जिहा होटल लभ लांगे, है ना? चल ਆਪਾਂ ਲੱਭ ਲੈਣੇ ਸਸਤਾ ਵਧੀਆ ਹੋਟਲ। ਡਾਊਨਟਾਊਨ ਚ ਤਮਾਲਾ ਪਾਵੇ ਹੈ ਟੈਕਸੀ। ਓ ਚਾਚੀ ਤੂੰ ਕਮਾਲ ਕਰਤੀ ਯਾਰ, ਤੂੰ ਤਾਂ ਅੱਜ ਤਾਂ ਰੂਹ ਖੁਸ਼ ਹੋ ਗਈ ਤੈਨੂੰ ਦੇਖ ਕੇ, ਬਟ ਅ ਪਰਮਨੈਂਟ ਸਰਪ੍ਰਾਈਜ਼ ਯਾਰ। ਤੂੰ ਐਂ ਕਿਉਂ ਬੋਲੀ ਜਾਂਦਾ? ਉਹ ਅੰਗਰੇਜ਼ੀ ਬੋਲੀ ਦੀ ਇੱਥੇ ਤੈਨੂੰ ਕਿੱਥੇ ਸਮਝ ਆਉਣੀ ਸੀ? ਤੂੰ ਕਦੋਂ ਆਇਆ? ਮੈਂ ਸੁਣੀ ਆਇਆ ਸੀਗਾ। ਚੰਨੂ ਭਾਬੀ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਤਾਂ ਦੋਸਤ ਜੈਲੀ। ਸਤਿ ਸ਼੍ਰੀ ਅਕਾਲ, ਤੁਹਾਨੂੰ ਮੇਰਾ ਨਾਂ ਕਿਵੇਂ ਪਤਾ? ਉਹ ਅਸੀਂ ਆਪਸ ਚ ਫੋਨ ਤੇ ਗੱਲਾਂ ਕਰਦੇ ਰਹਿੰਦੇ ਨਾ, ਤਾਂ ਪਤਾ ਇਹਨੂੰ। ਪਰ ਤੁਹਾਡੀ ਤਾਂ ਮਾਤਾ ਨੇ ਕਹੀ ਸੀ ਨਾ? ਮਾਤਾ ਨਿਕਲੀ ਸੀ, ਪਿਤਾ ਜੀ ਤਾਂ ਦਾਰੂ ਪੀ ਕੇ ਕਈ ਵਾਰੀ ਨਿਕਲੇ ਨੇ। ਆ ਮਾਤਾ ਕਿਹਨੇ ਬਦਨਾਮ ਕੀਤੀ ਹੈ? ਛੱਡੋ ਪਰਾਂ, ਮਿੱਟੀ ਪਾਓ, ਆਪਾਂ ਕੀ ਲੈਣਾ, ਲੋਕਾਂ ਦੇ ਮੁੱਖ ਤੇ ਫੜ ਜਾਂਦੇ। ਹੋਰ ਮੈਨੂੰ ਤੁਸੀਂ ਐਂ ਦੱਸੋ, ਤੁਸੀਂ ਰਹਿਣ ਦਾ ਇੰਤਜ਼ਾਮ ਕਿੱਥੇ ਕੀਤਾ? ਉਹੀ ਲੱਭ ਰਹੇ ਸੀ ਆਪਾਂ। ਲੱਭਣ ਦੀ ਕੀ ਲੋੜ ਆ, ਮੈਂ ਕਹਿੰਦਾ ਮੇਰੇ ਨਾਲ ਚੱਲੋ, ਮੇਰੇ ਘਰ ਵਿੱਚ ਚੱਲੋ, ਕਰ ਲਾਂਗੇ ਅਸੀਂ, ਬਸ ਰਹਿ ਲਾਂਗੇ ਤੇ ਬਸ। ਭਾਬੀ ਜੀ ਇਹਦੀਆਂ ਗੱਲਾਂ 'ਚ ਨਾ ਆਓ, ਜੋ ਤੁਸੀਂ ਮੇਰੇ ਮਗਰੀ। ਇਹ ਮੈਨੂੰ ਭਾਬੀ ਭਾਬੀ ਕਾਹ ਤੋਂ ਕਹੀ ਜਾਂਦਾ? ਉਹ ਬੁੱਢੇ ਹਰੇਕ ਵਿਆਹੀ ਹੋਈ ਕੁੜੀ ਨੂੰ ਭਾਬੀ ਹੋ ਕਹਿੰਦੇ ਨੇ। ਭੈਣ ਵੀ ਤਾਂ ਕਹਿ ਸਕਦਾ ਆ। ਫਿਰ ਉਹਦੇ ਘਰ ਵਾਲੇ ਨੂੰ ਜੀਜਾ ਕਹਿਣਾ ਪੈਣਾ, ਹੁਣ ਜਣੇ ਖੜੇ ਨੂੰ ਜੀਜਾ ਬਣਾਉਣਾ ਸੌਖਾ ਪਿਆ ਕਿਤੇ। ਚੱਲ ਆਜੋ ਆਜੋ ਆਜੋ, ਬੈਠ ਜਾਓ। ਇਹੋ ਜਿਹੇ ਕੱਪੜੇ ਪਾ ਕੇ ਕਿਉਂ ਆ ਗਿਆ ਇੱਥੇ? ਨਰਮਾ ਕੁੱਟਣਾ ਕਿੰਨੇ ਡਰ? ਉਹ ਮੰਜੇ ਦੀ ਦੌੜ ਨਹੀਂ ਇਹ, ਆਰਾਮ ਨਾਲ ਖਿੱਚੇ ਨੂੰ ਬੈਲਟ ਹੈ। ਆ ਬੂਟ ਬਾਹਰ ਹੀ ਕਹਿੰਦੇ, ਬਾਹਰ ਹੀ ਲਾਉਣੇ ਪੈਂਦੇ ਆ। ਆਜੋ ਧਿਆਨ ਨਾਲ ਆਂਟੀ। ਆਂਟੀ ਕਿੱਥੇ ਤੂੰ? ਮੈਂ ਤੇਰੇ ਪੈਰੀ ਪੈਣਾ ਸੀ। ਆਂਟੀ ਕੀ ਹੋ ਗਿਆ ਪੁੱਤ, ਛੇਤੀ ਆ ਗਿਆ ਅੱਜ? ਆਂਟੀ ਆ ਮੇਰੇ ਦੋਸਤ ਆਇਆ ਪੰਜਾਬੋਂ ਤਾਜੀ। ਸਤਿ ਸ਼੍ਰੀ ਅਕਾਲ। ਤੇ ਆ ਸਾਡੀ ਭਾਬੀ ਚੰਨਪ੍ਰੀਤ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟਾ ਜੀ, ਆਇਆਂ ਨੂੰ। ਆਂਟੀ ਇਹਨਾਂ ਨੂੰ ਆਸ਼ੀਰਵਾਦ ਦੀ ਲੋੜ ਨਹੀਂ, ਕਮਰੇ ਦੀ ਲੋੜ ਹੈ। ਕੁਝ ਦਿਨ ਇਹਨਾਂ ਨੇ ਹੁਣ ਆਪਣੇ ਕੋਲ ਹੀ ਰਹਿਣਾ। ਕਮਰਿਆਂ ਦੀ ਕੋਈ ਕਮੀ ਨਹੀਂ, ਕਮਰੇ ਹੀ ਕਮਰੇ, ਜੀ ਸਦ ਕੇ ਇੱਥੇ ਰਹੋ ਸਾਡੇ ਕੋਲ, ਨਾਲੇ ਸੁੱਖ ਨਾਲ। ਮੇਰੀ ਵੀ ਬੇਟੀ ਦਾ ਨਾਂ ਚੰਨਪ੍ਰੀਤ, ਅਸੀਂ ਉਹਨੂੰ ਘਰੇ ਚੈਰੀ ਸੱਦਦੇ ਹਾਂ। ਚੈਰੀ ਬੇਟਾ। ਕਿਆ ਮੈਮ? ਆਦੇ ਕੌਣ ਆਇਆ? ਜੈਲੀ ਦੇ ਰਿਸ਼ਤੇਦਾਰ ਆਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬੇਟਾ ਇਹਨਾਂ ਨੂੰ ਉੱਪਰ ਵਾਲੇ ਕਮਰੇ 'ਚ ਲੈ ਜਾਓ। ਹਾਂਜੀ ਹਾਂਜੀ, ਆਫ ਕੋਰਸ, ਪਲੀਜ਼ ਕਮ। ਹਾਂਜੀ ਕੰਮ ਹੀ ਆਇਆ। ਆਇਆ ਤਾਜੀ ਮੈਂ। ਆਂਟੀ ਜੇ ਤਾਂ ਤਾਜੀ ਇਕੱਲਾ ਆਇਆ ਹੁੰਦਾ ਤਾਂ ਇਹਨੂੰ ਮੈਂ ਆਪਣੇ ਨਾਲੀ ਬੇਸਮੈਂਟ 'ਚ ਰੱਖ ਲੈਣਾ ਸੀ, ਪਰ ਤੁਸੀਂ ਫਿਕਰ ਨਾ ਕਰੋ, ਇਹਨਾਂ ਦਾ ਕਿਰਾਇਆ ਮੈਂ ਦੇ ਦੂੰਗਾ। ਲੈ ਵੱਡਾ ਹੈ ਕਿਰਾਏ ਵਾਲਾ, ਕੋਈ ਲੋੜ ਨਹੀਂ, ਤੈਨੂੰ ਪਤਾ ਹੀ ਹੈ ਅਗਲੇ ਹਫ਼ਤੇ ਚੈਰੀ ਦਾ ਮੰਗਣਾ ਹੈ, ਬਸ ਇਹਨਾਂ ਨੂੰ ਤੂੰ ਕਹੀਂ ਰੌਣਕਾਂ ਲਾਉਣ ਲਈ ਤਿਆਰ ਹੋ ਜਾਣ ਮੰਗਣੇ 'ਚ, ਨੱਚ ਟੱਪ ਕੇ। ਲੈ ਜੇ ਨੱਚਣ ਟੱਪਣ ਨਾਲ ਕਿਰਾਇਆ ਮਾਫ਼ ਹੁੰਦਾ ਤਾਂ ਲੰਘਦਾ ਟੱਪਦਾ ਦੋ ਗੜੇ ਮੈਂ ਵੀ ਦੇ ਜਾ ਕਰੂੰ। ਚੱਲ ਵੱਡਾ ਆਇਆ। ਭਾਬੀ ਜੀ ਕਿਹਦੀ ਫੋਟੋ ਨਾਲ ਗੱਲਾਂ ਕਰੀ ਜਾਂਦੇ ਹੋ? ਆਪਦੇ ਘਰ ਵਾਲੇ ਨਾਲ, ਜਦੋਂ ਦਿਲ ਉਦਾਸ ਹੁੰਦਾ ਆ ਇਹਨਾਂ ਨਾਲ ਗੱਲ ਕਰ ਲੈਂਦੀ ਹਾਂ। ਅੱਛਾ ਜੀ, ਕਮਾਲ ਹੈ, ਅੰਦਰ ਸਭ ਤੋਂ ਸਬੂਤਾ ਬੰਦਾ ਪਿਆ ਤੇ ਫਿਰ ਵੀ ਉਹਦੀ ਫੋਟੋ ਨਾਲ ਗੱਲਾਂ ਕਰੀ ਜਾਂਦੇ, ਆਖਿਰ ਮਾਜ਼ਰਾ ਕੀ ਹੈ? ਦੇਖਦੇ ਹਾਂ। ਉੱਠ ਓਏ, ਕਈ ਵਾਰੀ ਭਰਾਵਾਂ ਦੀ ਵੀ ਲੋੜ ਪੈ ਜਾਂਦੀ ਹੈ। ਖੜਿਆ ਤੇਰੇ ਨਾਲ? ਉਹ ਮੈਂ ਬਦਮਾਸ਼ਾਂ ਨਾਲ ਨਹੀਂ, ਆਪਦੀ ਜਨਾਨੀ ਨਾਲ ਲੜਿਆ, ਜਾ ਜਾ ਕੇ ਸੌ ਜਾ ਆਪਦਾ। ਕੀ ਹੋਇਆ? ਜੀਤ ਨੇ ਮੈਨੂੰ ਉਸੇ ਘਰ ਦਾ ਐਡਰੈਸ ਕਿਉਂ ਦਿੱਤਾ? ਮੈਂ ਦੱਸਦੀ ਹਾਂ ਕਿਉਂ ਦਿੱਤਾ, ਕਿਉਂਕਿ ਜੀਤ ਉਸ ਥਾਂ ਤੇ ਪਹਿਲਾਂ ਜਾ ਚੁੱਕਿਆ ਹੈ, ਇਸ ਲਈ ਉਹਨੂੰ ਪਤਾ ਸੀ ਕਿ ਜੀਤ ਨਾਂ ਦਾ ਬੰਦਾ ਉੱਥੇ ਰਹਿੰਦਾ ਆ, ਤਾਂ ਹੀ ਉਹਨੂੰ ਉਸ ਘਰ ਦਾ ਐਡਰੈਸ ਦੇਣ ਦੀ ਸੋਚੀ। ਇਹ ਜੀਤ ਕੌਣ ਹੈ ਹੁਣ? ਮੇਰਾ ਘਰ ਵਾਲਾ। ਅੱਛਾ ਤਾਜੀ, ਹੁਣੇ ਚੱਲ ਉੱਥੇ। ਉਹ ਚੰਨੋ ਕੈਨੇਡਾ 'ਚ ਲੋਕ ਅੱਧੀ ਰਾਤ ਨੂੰ ਸੌਂਦੇ ਵੀ ਨੇ। ਪਰ ਜੇ ਮੇਰੀ ਜੀਤ ਦੀ ਕੋਈ ਸੂ ਮਿਲਣੀ ਆ ਤਾਂ ਇੱਥੋਂ ਹੀ ਮਿਲਣੀ ਆ, ਸ਼ਾਇਦ ਉਹਦੀ ਫੋਟੋ ਦੇਖ ਕੇ ਸਾਨੂੰ ਕੁਝ ਦੱਸ ਦੇਣ। ਚੰਨੋ ਤੂੰ ਜਾ ਕੇ ਸੌਂ ਜਾ, ਸਵੇਰੇ ਉੱਠਣ ਸਾਰ ਸਿੱਧਾ ਉੱਧਰ ਹੀ ਚੱਲਾਂਗੇ। ਜਾ ਮੰਨੀ ਦਾ, ਜਾ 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 ਕੇ ਸੌਂ ਜਾ। ਚੱਲਦੀ ਉੱਠ ਜੀ ਸੁਬਾ। ਤੇਰੇ ਘਰ ਵਾਲੀ ਦੇ ਦੋ ਘਰ ਵਾਲੇ? ਘਰ ਵਾਲਾ ਤਾਂ ਇੱਕੋ ਹੀ ਹੈ, ਤੈਨੂੰ ਮੈਂ ਕੀ ਦੱਸਾਂ।
ਇਹ ਨਾ ਥੋੜੀ ਜੀ ਹਿੱਲ ਗਈ ਕਹਿੰਦੇ ਜਨਾਨੀ ਜਦੋਂ ਢਿੱਡੋਂ ਹੁੰਦੀ ਆ ਉਹਨੂੰ ਸਿਵਿਆਂ ਉੱਤੇ ਨਹੀਂ ਲੰਘਣਾ ਚਾਹੀਦਾ ਇਹ ਵਿਚਾਰੀ ਕਿਤੇ ਸਿਵਿਆਂ ਉੱਤੋਂ ਦੀ ਲੰਘੀ ਬਸ ਉੱਥੋਂ ਕਿਤੇ ਭੂਤ ਲੱਗ ਗਿਆ ਮਗਰ ਇਸੇ ਚੱਕਰ 'ਚ ਮੈਂ ਇਹਨੂੰ ਕੈਨੇਡਾ ਲੈ ਆਇਆ ਵੀ ਇੱਥੇ ਕਿਹੜਾ ਭੂਤ ਨੇ ਮਗਰ ਆਉਣਾ ਉਹ ਤਾਂ ਇੱਥੇ ਵੀ ਮਗਰ ਆ ਗਿਆ ਹੁਣ ਜਦੋਂ ਵੀ ਇਹਦੇ ਕੋਈ ਦੌਰਾ ਪੈਂਦਾ ਉੱਠ ਕੇ ਬਸ ਆਪਣਾ ਘਰ ਵਾਲਾ ਲੱਭਣ ਤੁਰ ਪੈਂਦੀ ਆ ਘਰ ਵਾਲਾ ਘਰ ਵਾਲਾ ਘਰ ਵਾਲਾ ਪਰ ਕੈਨੇਡਾ ਇਮੀਗ੍ਰੇਸ਼ਨ ਵਾਲੇ ਤਾਂ ਐਡਾ ਕ ਮੱਛਰ ਵੀ ਨਹੀਂ ਲੰਘਣ ਦਿੰਦੇ ਫਿਰ ਐਡਾ ਵੱਡਾ ਭੂਤ ਕਿਵੇਂ ਲੰਘਣ ਦਿੰਦਾ ਓਏ ਭੂਤ ਆ ਉਹ ਦਿਸਦਾ ਨਹੀਂ ਹੁੰਦਾ ਜਾ ਕੇ ਸੌਂ ਜਾ ਸਵੇਰੇ ਉੱਠ ਕੇ ਇਹਦੇ ਘਰ ਵਾਲਾ ਵੀ ਲੱਭਣ ਜਾਣਾ ਮੈਨੂੰ ਤਾਂ ਤੁਸੀਂ ਦੋਨੇ ਹਿੱਲੇ ਲੱਗਦੇ ਹੋ ਹੁਣ ਤੂੰ ਆਪਣੇ ਆਪ ਨੂੰ ਲੱਭਣ ਜਾਏਗਾ ਉਹ ਤੂੰ ਚੱਲ ਗੱਲਾਂ ਕਰਦਾ देखी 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 ठीक है तू ठीक है आजो आजो तू इतनी खड़ बस यार चला जा मेरा कराला थोनू पहले मिल चुकिया तुसी याद करो कित्थे मिलिया सी हुण असी ता जी बाहर किन्ने लोकां नू मिलदे हुण कल्ले कल्ले दा कित्थे याद रहंदा जी बाहर नहीं ਉਹ ਤੁਹਾਡੇ ਘਰ ਆ ਚੁੱਕਿਆ ਹੈ ਤਾਂ ਇਹ ਆਪਣਾ ਨਾਂ ਤੁਹਾਡੇ ਨਾਲ ਨਾ ਮਿਲਦਾ ਵੇਖ ਕੇ ਉਹਨੂੰ ਇਸ ਗੱਲ ਦਾ ਪਤਾ ਦੇਣ ਦੀ ਸੋਚੀ ਪਾਪਾ ਪਾਪਾ ਮੈਨੂੰ ਦਿਖਾਓ ਮੈਂ ਤੁਹਾਨੂੰ ਦੱਸ ਦਿੰਦਾ ਉਹ ਨਹੀਂ ਪੁੱਤ ਮਾਰ ਦੇਗੀ ਤੂੰ ਪਾਪਾ ਇਹ ਤਾਂ ਉਹ ਹੀ ਅੰਕਲ ਨੇ ਜਿਹੜੇ ਮੇਰੇ ਬਰਥਡੇ ਪਾਰਟੀ ਤੇ ਪੀਜ਼ਾ ਦੇਣ ਆਏ ਸੀ ਨਾਲ ਉਹਨੇ ਮੈਨੂੰ ਇੱਕ ਚਾਕਲੇਟ ਵੀ ਦਿੱਤੀ ਸੀ ਦੇਖਾਂ ਲੈ ਇਹ ਤਾਂ ਉਹੀ ਲੱਗਦਾ ਜਿਹੜਾ ਆਪਣੇ ਘਰੇ 4 ਕਿ ਮਹੀਨੇ ਪਹਿਲਾਂ ਪੀਜ਼ਾ ਦੇ ਕੇ ਗਿਆ ਕਿ ਨਹੀਂ ਸ਼ਾਇਦ ਯਾਦ ਨਹੀਂ ਮੈਨੂੰ ਪੀਜ਼ੇ ਦਾ ਪਤਾ ਦੇ ਦੋਗੇ ਹਾਂਜੀ ਜ਼ਰੂਰ ਮਾਲੀ ਹੋਈ ਪਈ ਹੈ ਉੱਥੇ ਕਿਵੇਂ ਵਿਸ਼ਵਾਸ ਕਰ ਲਈਏ ਉਹ ਜਵਾਕੜੀ ਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ ਗਾਹਾਂ ਉਹ ਸੀਐਡੀ 'ਚ ਲੱਗੀ ਹੈ ਜੈਲੀ ਆਪਾਂ ਇਸ ਪੀਜ਼ੇ ਵਾਲੀ ਦੁਕਾਨ ਤੇ ਜਾਣਾ ਹੈ ਇੰਨੀ ਦੂਰ ਜਾਣ ਦੀ ਕੀ ਲੋੜ ਹੈ ਪੀਜ਼ਾ ਤਾਂ ਨੇੜੇ ਹੀ ਮਿਲ ਜੂ ਉਹ ਤੂੰ ਕਿਤੇ ਮੇਤੋਂ ਜੁੱਤੀਆਂ ਰੱਖ ਲਈ ਸਾਡੇ ਰੋਟੀ ਨਹੀਂ ਲੰਘਦੀ ਤੈਨੂੰ ਪੀਜ਼ੇ ਦੀ ਪਈ ਹੈ ਚੱਲ ਕਦੇ ਜਿਉਂ ਚੜੀਏ ਕਦੇ ਮਰ ਚੜੀਏ ਇਹਨਾਂ ਦਾ ਵੀ ਪਤਾ ਨਹੀਂ ਲੱਗਦਾ ਤੂੰ ਇੱਥੇ ਖੜ ਅਸੀਂ ਆਏ ਮੈਨੂੰ ਸਮਝ ਨਹੀਂ ਆਉਂਦੀ ਕੈਨੇਡਾ ਬਾਰੇ ਇੰਨਾ ਜ਼ਿਆਦਾ ਪਤਾ ਕਿ ਮੈਨੂੰ ਪਤਾ ਹਾਂਜੀ ਹਾਂ ਭਾਈ ਲੈ ਦੱਸ ਕਿਵੇਂ ਦੁਕਾਨ ਖੁੱਲੀ ਛੱਡੀ ਪਈ ਹੈ ਚਾਹੀਦੀ ਅੰਦਰ ਗਾਹ ਆ ਬੜੇ ਹੁਣ ਕਿੱਥੇ ਚੱਲੀਏ ਚੱਲਣਾ ਕਿੱਥੇ ਹੈ ਆ ਦੇਖ ਦਰਵਾਜ਼ੇ ਤੇ ਲਿਖਿਆ ਹੋਇਆ ਇੱਥੋਂ ਦੀ ਅੰਦਰ ਆਓ ਜੀ ਆ ਚੱਲੀਏ ਆ ਜਾ ਆ ਜਾ ਜਾ ਲੰਘਿਆ ਬਚਾ ਕੇ ਆ ਜਾ ਜਾ ਓ ਮਾਰਤੇ ਓਏ ਐਕਸਕਿਊਜ਼ ਮੀ ਤੁਹਾਨੂੰ ਪਤਾ ਨਹੀਂ ਤੁਸੀਂ ਅੰਦਰ ਨਹੀਂ ਆ ਸਕਦੇ ਅੱਛਾ ਉਹਦਾ ਮਤਲਬ ਇਹ ਸੀ ਹਾਂਜੀ ਹਾਂਜੀ ਅਸੀਂ ਜੀਤ ਸੰਧੂ ਨੂੰ ਲੱਭਣ ਆਏ ਆ ਹਾਂ ਜੀਤ ਸੰਧੂ ਨੂੰ ਪਰ ਤੁਸੀਂ ਮੈਂ ਉਹਨਾਂ ਦੀ ਕਰਾ ਲਈ ਪੰਜਾਬ ਤੋਂ ਆਈ ਆ ਓ ਅੱਛਾ ਅੱਛਾ ਓ ਭੈਣ ਜੀ ਉਹ ਪਹਿਲਾਂ 4 ਮਹੀਨੇ ਸਾਡੇ ਕੋਲ ਇੱਥੇ ਕੰਮ ਕਰਦਾ ਸੀ ਹੁਣ ਸਾਨੂੰ ਨਹੀਂ ਪਤਾ ਕਿੱਥੇ ਹੈ ਬਸ ਫਿਰ 4 ਮਹੀਨੇ ਸਾਨੂੰ ਫੋਨ ਵੀ ਨਹੀਂ ਆਇਆ ਧੋਖਾ ਦੇ ਰਿਹਾ ਵਿਚਾਰੀ ਨੂੰ ਤੁਸੀਂ ਸਾਨੂੰ ਕੁਝ ਦੱਸ ਸਕਦੇ ਹੋ ਉਹ ਕਿੱਥੇ ਆ ਹੁਣ ਆ ਦੇਖੋ ਜੀ ਜਦੋਂ ਸਾਡੇ ਕੋਲ ਕੰਮ ਕਰਦਾ ਸੀ ਉਹ ਸਾਡੀ ਬੇਸਮੈਂਟ 'ਚ ਹੀ ਰਹਿੰਦਾ ਸੀ ਇੱਥੇ ਥੱਲੇ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਗਿਆ ਭਾਜੀ ਜਦੋਂ ਵੀ ਉਹ ਤੁਹਾਡੇ ਕੋਲ ਕੰਮ ਕਰਦਾ ਸੀ ਸੋਚੋ ਵੀ ਉਹਨੇ ਕਦੇ ਕੋਈ ਗਲਤ ਕੰਮ ਕੀਤਾ ਹੋਵੇ ਜਾਂ ਕੋਈ ਗਲਤ ਕੰਮ ਕਰਦਾ ਸੀ ਦੱਸੋ ਭਾਜੀ ਗਲਤ ਕੰਮ ਬਾਰੇ ਤਾਂ ਨਹੀਂ ਮੈਨੂੰ ਪਤਾ ਪਰ ਇੱਕ ਪਾਰਟੀਕਲ ਜਗ੍ਹਾ ਤੋਂ ਫੋਨ ਜ਼ਰੂਰ ਆਉਂਦਾ ਸੀ ਪੀਜ਼ੇ ਦਾ ਉਹ ਸਾਰੇ ਮੁੰਡਿਆਂ ਨਾਲ ਲੜ ਕੇ ਉਹ ਆਪ ਜਾਂਦਾ ਹੁੰਦਾ ਸੀ ਅੱਧੇ ਘੰਟੇ ਦਾ ਕੰਮ ਹੁੰਦਾ ਸੀ ਉਹ ਡੇਢ ਡੇਢ ਘੰਟਾ ਲਾ ਕੇ ਆਉਂਦਾ ਸੀ ਇਹ ਕੋਈ 10-15 ਵਾਰੀ ਕੰਮ ਕੀਤਾ ਜੀ ਉਹਨੇ ਚੁੱਪ ਕਰਕੇ ਖੜ ਜਾ ਸਾਨੂੰ ਉਸ ਜਗ੍ਹਾ ਦਾ ਪਤਾ ਦੇ ਦੋਗੇ ਹਾਂਜੀ ਭੈਣ ਜੀ ਮੈਂ ਲੈ ਕੇ ਆਉਣਾ ਵੇਟ ਕਰੋ ਹਾਂ ਹਾਂ ਤੁਸੀਂ ਪਤਾ ਲੈ ਕੇ ਆਓ ਫਿਰ ਅਸੀਂ ਉਹਨੂੰ ਪਤਾ ਦੱਸਾਂਗੇ ਤਾਜੀ ਤੂੰ ਨਾ ਮੰਨੀ ਚੱਲ 75-123-26 ਤੇ ਲੈ ਚੱਲ ਉੱਥੇ ਕੀ ਆ ਹੁਣ ਤੇਰਾ ਫੁੱਫੜ ਆਇਆ ਤੈਨੂੰ ਕਿਹਾ ਲੈ ਚੱਲ ਮੇਰੇ ਘਰ ਵਾਲੇ ਦੀ ਸੀ ਉੱਥੋਂ ਹੀ ਮਿਲਣੀ ਆ ਮੈਨੂੰ ਲੱਗਦਾ ਜਿਹੜੇ ਹਾਲਾਤ ਨੇ ਆਪਾਂ ਨੂੰ ਸਿੱਧਾ ਟੂਣੇ ਟੋਟਕੇ ਵਾਲੇ ਕੋਲ ਜਾਣਾ ਚਾਹੀਦਾ ਉਹ ਮੈਨੂੰ ਤੇਰੇ ਟੋਟੇ ਨਾ ਕਰਨੇ ਪੈ ਜਾਣ ਚੱਲ ਚੱਲੀ ਹੁਣ ਹਾਂ ਹਾਂ ਚਲੋ ਸਤਿ ਸ਼੍ਰੀ ਅਕਾਲ ਜੀ ਯੈਸ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਇਹ ਮੇਰਾ ਘਰ ਵਾਲਾ 4 ਮਹੀਨੇ ਤੋਂ ਗੁਆਚਿਆ ਹੋਇਆ ਤੁਹਾਡੇ ਘਰ ਪੀਜ਼ਾ ਦੇਣ ਆਉਂਦਾ ਸੀ ਪੁੱਤ ਐਸ ਉਮਰ 'ਚ ਤਾਂ ਰੋਟੀ ਨਹੀਂ ਚੱਥ ਹੁੰਦੀ ਪੀਜ਼ਾ ਕਿੱਥੋਂ ਖਾ ਹੋਣਾ ਕਈ ਵਾਰੀ ਬੰਦਾ ਨਕਲੀ ਦੰਦਾਂ ਨਾਲ ਖਾ ਲੈਂਦਾ ਨਹੀਂ ਸਤਵੰਤ ਆ ਦੇਖ ਸਤਿ ਸ਼੍ਰੀ ਅਕਾਲ ਆ ਮੁੰਡਾ ਆਪਣੇ ਘਰੇ ਭਲਾ ਪੀਜ਼ਾ ਡਿਲੀਵਰ ਕਰਨ ਆਇਆ ਸੀ ਹਾਂਜੀ ਆਇਆ ਤਾਂ ਸੀ ਇੱਕ ਦਿਨ ਪਰ ਤੁਸੀਂ ਬਾਹਰ ਗਏ ਹੋਏ ਸੀ ਪੀਜ਼ਾ ਸੀ ਨਹੀਂ ਡਿਲੀਵਰ ਕਰਵਾਇਆ ਐਂ ਕਿਵੇਂ ਹੋ ਸਕਦਾ ਹੈ ਜੀ
वो पिज्जा वाला तो कहता सी कि मेरा घर वाला इतने घट्टो घट 10-15 बार पिज्जा देके गया। तुसी कह रहे हो तुसी कभी मंगवाया ही नहीं। बेटा मैं तो सारा दिन घर रहनी हाँ, पिज्जा फैक्ट्री वाले नु भुलेखा पिया होना, तुसी उन्हां तो दोबारा पता करो। सची थानू इन्हां दे बारे कुछ नहीं पता। सत श्री अकाल। ठीक है ताजी, मैनू लगता भुल गए होने। ओदे दंद नहीं काम करते, दिमाग तो काम करता ही है। नहीं एक बारी तो मुकर जांदे। मैं कुछ ज्यादा ही बोल जाना, मैनू पता ही नहीं लगता, माफ कर दे। मैं रोटी लेके आना तेरे लिए। मैनू भूख नहीं, मैं नहीं रोटी खानी। वो जे आपदा नहीं तो घट्टो घट्टा निक्की जान दा तां फिक्र कर, कदों तक इहनू भुख हड़ताल ते बिठाई रखेंगी। मैं लैके आऊं। खा ले। मैं तेनू क्या ना, मैनू भुख नहीं लगी। चल फिर असीं वी नहीं खाने। झूठ बोल सकते रब ही जानता। जो पिज्जा लेके 75 नहीं गया तो फिर 64 क्या हो, पूरी दुनिया छाननी पावे, मैं छान लूंगी। दस फिर हुण मैं केड़ी उखली सिर दवां। देई ता बैठा, होर किन्नियां किच देगा। सत श्री अकाल जी। सत श्री अकाल। हां जी, मेरा घर वाला जीत, असीं इहनूं लभ रहे हां। तुसीं इहनां नूं कदे देखिआ नहीं? ध्यान नाल देख लो, कदे तुहाडे घर पिज्जा देण आया होवे। नहीं सॉरी।
ਇੱਥੇ ਖੜਾ ਸੀ ਆਏ ਦੇਖ ਚਲੋ ਮੈਨੂੰ ਤਾਂ ਕੋਈ ਉਮੀਦ ਨਹੀਂ ਉਹ ਦੇਖ ਮਾਫੀ ਬਾਈ ਜੀ ਅਸੀਂ ਥੋੜੇ ਜੁੜ ਜੇ ਹੋਏ ਨਾ ਉੜ ਜਾ ਤਾਂ ਲੋਕਾਂ ਦੇ ਮੋਢੇ ਪਾਉਂਦਾ ਫਿਰੇਗਾ ਤੂੰ ਹੈਲੋ ਅਸੀਂ ਸੱਚੀ ਉਹ ਪਰੇਸ਼ਾਨ ਆ ਚਾਰ ਮਹੀਨੇ ਹੋ ਗਏ ਸਾਡਾ ਬੰਦਾ ਗਵਾਚ ਗਿਆ ਉਹਨੂੰ ਲੱਭਦੇ ਫਿਰਦੇ ਹਾਂ ਅਸ ਤਾਂ ਓਕੇ ਓਕੇ ਆਈ ਐਮ ਸੌਰੀ ਬਾਈ ਮੇਰੀ ਕਿਸੇ ਹੈਲਪ ਦੀ ਲੋੜ ਹੋਏ ਦੱਸਿਓ ਮੈਂ ਇੱਥੇ ਦਾ ਹੀ ਹਾਂ ਟੋਨੀ ਨਾ ਮੇਰਾ ਮੇਰਾ ਨਾਂ ਚੰਨੋ ਹੈ ਇਹ ਮੇਰਾ ਘਰ ਵਾਲਾ ਜੀਤ ਥੋੜੀ ਗਲੀ 'ਚ ਪੀਜ਼ਾ ਦੇਣ ਆਉਂਦਾ ਹੁੰਦਾ ਸੀ ਤੁਸੀਂ ਕਦੇ ਦੇਖਿਆ ਮੈਂ ਸ਼ਾਇਦ ਦੇਖਿਆ ਇਹਨੂੰ ਪਰ ਮੈਂ ਇੱਕ ਵਾਰ ਦੇਖਿਆ ਜ਼ਰੂਰ ਹੈ ਕੀ ਨਾਂ ਦੱਸਿਆ ਤੁਸੀਂ ਜੀਤ ਜੀਤ ਸੰਧੂ ਜੀਤ ਸੰਧੂ ਐ ਕਰੋ ਮੇਰੇ ਨਾਲ ਆ ਜਾਓ ਚਲੋ I saw this guy at your motel about 3 months ago. Is he still here? No, he's not. ਕਹਿੰਦਾ ਇੱਥੇ ਨਹੀਂ ਹਜੇ ਹੋਰ ਕੁਝ ਪੁੱਛ ਕੇ ਵੇਖ ਲਓ ਕੁਝ ਵੀ ਪਤਾ ਹੋਵੇ any other information about him? What's your relationship to this guy? I am not related to the guy. She is. She's Chantreet Kaur from India. And this guy is her husband. She's looking for him. I'm just helping them. ਬਾਈ ਕੀ ਕਹਿੰਦਾ ਹੈ ਇਹ ਪੁੱਛਦਾ ਮੈਂ ਜੀਤ ਦਾ ਕੀ ਲੱਗਦਾ ਮੈਂ ਕਿਹਾ ਇਹ ਚਰਨਪ੍ਰੀਤ ਕੌਰ ਇੰਡੀਆ ਤੋਂ ਆਏ ਨੇ ਜੀਤ ਤੇ ਵਾਈਫ ਨੇ ਇਹਨੂੰ ਲੱਭ ਰਹੇ ਨੇ ਤੇ ਮੈਂ ਤੇ ਬਸ ਮਦਦ ਕਰ ਰਿਹਾ Okay, come with me. ਇਹਦੇ ਨਾਲ ਚੱਲੀਏ ਆਪਾਂ ਚਲੋ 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 This is his luggage over here. It seems like he just started taking a lot of drugs. He left a motel and never came back. ਇਹ ਕਹਿ ਰਿਹਾ ਜੀ ਜੀਤ ਨਸ਼ੇ ਬਹੁਤ ਕਰਨ ਲੱਗ ਗਿਆ ਸੀ ਮੋਟਲ 'ਚ ਰਹਿੰਦਾ ਹੁੰਦਾ ਸੀ ਇੱਕ ਦਿਨ ਗਿਆ ਫਿਰ ਵਾਪਸ ਨਹੀਂ ਆਇਆ ਉਹਦਾ ਸਮਾਨ ਇੱਥੇ ਹੀ ਪਿਆ ਤੁਸੀਂ ਉਹਦਾ ਸਮਾਨ ਲਿਜਾ ਸਕਦੇ ਹੋ ਮੈਨੂੰ ਪਤਾ ਸੀ ਤੂੰ ਇੱਥੇ ਆਵੇਂਗੀ ਜ਼ਿੰਦਗੀ ਮੈਨੂੰ ਬਹੁਤ ਮਾੜੇ ਹਾਲਾਤਾਂ 'ਚ ਲੈ ਆਈ ਪਰ ਇਸ ਦਾ ਜ਼ਿੰਮੇਵਾਰ ਵੀ ਮੈਂ ਆਪ ਹੀ ਹਾਂ ਮੈਂ ਬਹੁਤ ਤੜਫ ਤੜਫ ਕੇ ਜਿਉਂ ਰਿਹਾ ਪਰ ਹੁਣ ਮੇਰੇ ਤੋਂ ਹੋਰ ਨਹੀਂ ਜਿਉਂਇਆ ਜਾਂਦਾ ਚੰਨੋ ਮੈਂ ਤੈਨੂੰ ਅਤੇ ਇਸ ਦੁਨੀਆਂ ਨੂੰ ਹਮੇਸ਼ਾ ਲਈ ਛੱਡ ਕੇ ਜਾ ਰਿਹਾ ਮੇਰੀ ਇਸ ਨਿਸ਼ਾਨੀ ਤੇ ਕਦੇ ਵੀ ਦੁੱਖ ਦਾ ਪਰਛਾਵਾਂ ਨਾ ਪੈਣ ਦੇ ਬਸ ਇੰਨਾ ਹੀ ਸੀ ਆਪਣਾ ਸਾਥ Alcohol consumption is injurious to health. Sharab peena sehat waste hanikarak hai.
ਰਫੜਾ ਉਰੇ ਤੂੰ ਮੇਰੇ ਨਾਲ ਗੱਲ ਨਾ ਕਰ ਕਿਉਂ ਤੂੰ ਆਪਣੇ ਯਾਰ ਨਾਲ ਹੀ ਝੂਠ ਬੋਲਦਾ ਰਹਿ ਕਹਿੰਦਾ ਚੰਨੋ ਮੇਰੇ ਘਰ ਵਾਲੀ ਹੈ ਓ ਯਾਰ ਮੇਰਾ ਵਿਆਹ ਇਹਦੇ ਨਾਲ ਹੀ ਹੋਣਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤਾਂ ਤੈਨੂੰ ਝੂਠ ਬੋਲਤਾ ਹੁਣ ਜਾ ਕੇ ਵਿਆਹ ਰੱਖਣਾ ਤੈਨੂੰ ਕਾਰਡ ਭੇਜੂਗਾ ਆ ਜੀ ਅੱਛਾ ਮੈਨੂੰ ਤਾਂ ਵੀ ਯਕੀਨ ਨਹੀਂ ਤੇਰੇ ਤੇ ਓ ਜੇ ਮੇਰੇ ਤੇ ਯਕੀਨ ਨਹੀਂ ਕਾਰਡ ਤਹਿਸੀਲਦਾਰ ਤੋਂ ਟੈਸਟ ਕਰਾ ਕੇ ਭੇਜ ਦੂੰ ਫਿਰ ਤਾਂ ਆ ਜਾਏਗਾ ਓ ਜਾ ਕੇ ਭਰਾਵਾ ਸੀਟ ਰੁੱਕ ਕਿਤੇ ਹੋਰ ਹੀ ਨਾ ਬਹਿ ਜੇ ਸਾਡੀ ਸੀਟ ਤੇ ਆ ਜਾ ਚੱਲ ਚੰਨੂ ਚੰਗਾ ਜਲੀ ਛੇਤੀ ਕਰ ਜਹਾਜ਼ ਰੇਸਾਂ ਦੇ ਚੱਲ ਚੱਲ ਛੇਤੀ ਕਰ Tajinder Singh and Chanpreet Kaur. Here are your boarding passes and your passports. It's just down at gate 56. Bhai, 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 bhai. Haan ji. Ek minute. Aa dassyo bhai, assi kidhar jana hai? Haan ji, Chanpreet Kaur, New Delhi. Haan ji, gate number 55. Agge ja ke na sajje mudj. Itho sajje mudna bhai. Meherbani. Khoi na ji. Itho mudna bas. Okay, thank you. Thank you. Chanpreet Kaur, welcome. Miss Chanpreet, please proceed. ਭਾਈ ਕੀ ਕਹਿੰਦਾ ਹੈ ਇਹ ਪੁੱਛ ਰਹੇ ਨੇ ਮੈਂ ਕੀ ਲੱਗਦਾ ਇਹਨਾਂ ਦਾ ਮੈਂ ਕਿਹਾ ਇਹ ਚੰਨਪ੍ਰੀਤ ਕੌਰ ਇੰਡੀਆ ਤੋਂ ਆਏ ਨੇ ਆਪਣੇ ਘਰ ਨੂੰ ਲੱਭ ਰਹੇ ਨੇ ਮੈਂ ਬਸ ਹੈਲਪ ਕਰ ਰਿਹਾ ਤਾਂ ਜੀ ਇੱਧਰ ਆ ਹੈਂ ਇੱਧਰ ਆ ਕੀ ਹੋ ਗਿਆ ਟੋਨੀ ਨੂੰ ਮੈਂ ਆਪਦਾ ਕੀ ਨਾਂ ਦੱਸਿਆ ਸੀ ਚੰਨੋ ਤੇ ਉਹਨੇ ਹੋਟਲ ਵਾਲੇ ਨੇ ਮੇਰਾ ਕੀ ਨਾਂ ਦੱਸਿਆ ਹੋਟਲ ਵਾਲੇ ਨੂੰ ਚੰਨਪ੍ਰੀਤ ਕੌਰ ਜਿਹੜਾ ਨਾਮ ਮੈਂ ਉਹਨੂੰ ਦੱਸਿਆ ਨਹੀਂ ਉਹ ਗਾਂ ਕੇ ਵੀ ਦੱਸ ਸਕਦਾ ਹੈ ਹੋ ਸਕਦਾ ਤੈਨੂੰ ਪਿੰਡੋਂ ਜਾਣਦਾ ਹੋਵੇ ਤਾਂ ਜੀ ਟੋਨੀ ਨੇ ਝੂਠ ਬੋਲਿਆ ਕਿ ਉਹ ਜੀਤ ਨੂੰ ਕਦੇ ਮਿਲਿਆ ਨਹੀਂ ਮੇਰਾ ਇਹ ਨਾਂ ਜੀਤ ਨੇ ਹੀ ਟੋਨੀ ਨੂੰ ਦੱਸਿਆ ਉਹ ਜੀਤ ਨੂੰ ਮਿਲ ਚੁੱਕਿਆ ਹੈ ਮੇਰਾ ਜੀਤ ਜਿਉਂਦਾ ਹੈ ਤਾਂ ਜੀ ਜਿਉਂਦਾ ਹੈ ਉਹ ਜੇ ਉਹ ਉਹਨੂੰ ਮਿਲ ਚੁੱਕਿਆ ਤਾਂ ਇਹਦਾ ਮਤਲਬ ਇਹ ਥੋੜਾ ਵੀ ਜੀਤ ਜਿਉਂਦਾ ਹੈ ਜੇ ਉਹਦੀ ਜੀਤ ਨੂੰ ਨਾ ਮਿਲਣ ਵਾਲੀ ਗੱਲ ਝੂਠੀ ਹੋ ਸਕਦੀ ਆ ਤਾਂ ਜੀਤੀ ਮਰਨ ਵਾਲੀ ਖਬਰ ਵੀ ਝੂਠੀ ਆ ਚੱਲ ਚੰਨੂ ਉਹ ਤਾਂ ਸਾਰਾ ਕੰਮ ਨਿਬੜ ਗਿਆ ਚੱਲ ਚੱਲੀਏ ਤਾਂ ਜੀ ਤੇਰੀ ਮਰਜ਼ੀ ਆ ਮੈਂ ਚੱਲਣੀ ਆ ਤੂੰ ਮੇਰੇ ਨਾਲ ਆਉਣਾ ਕਿ ਨਹੀਂ ਮੈਂ ਇਕੱਲੇ ਨੇ ਪਿੰਡ ਜਾ ਕੇ ਜਲੂਸ ਕਢਾਉਣਾ ਚੱਲ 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 ਪੋਲਿਸ I don't know anything about Tony. I'm sorry. I can't help you find him. Oda pata dewa? Tony's address. Okay, that's all. Taji, phone na lai. Unhe hath nahi hona. Sidhe pate te chalde hain. Te tu, tu kan khol ke sun le. Je tu Tony nu phone kita na, main teri putni ko maar dungi. What did she just say? Let me explain you putni. ਘਰੇ ਤਾਂ ਕੋਈ ਹੈ ਨਹੀਂ ਹੁਣ ਫਿਰ ਇੱਕ ਮਿੰਟ ਖੜ ਜਾ ਲੈ ਫੋਨ ਵੀ ਬੰਦ ਹੈ ਕੋਈ ਨਾ ਆਪਾਂ ਬਹਿ ਕੇ ਉਡੀਕਦੇ ਆ ਉਹ ਤੂੰ ਇਸ ਹਾਲ ਚ ਇੱਥੇ ਬੈਠ ਕੇ ਖੱਜਲ ਕਰ ਲਈ ਹੁਣ ਮੇਰੀ ਗੱਲ ਮੰਨ ਆਪਾਂ ਜੈਲੀ ਦੇ ਘਰੇ ਚੱਲਦੇ ਆ ਉਹ ਤੂੰ ਮੈਂ ਦੁਬਾਰੇ ਗੇੜਾ ਮਾਰ ਗੱਲ ਮੰਨੀ ਦਿੰਦੇ ਚੱਲ ਮੈਂ ਮਾਰ ਦੂੰ ਗੇੜਾ ਚੱਲ ਮੈਂ ਤਾਂ ਇਹਨੂੰ ਹੀ ਤੇਰਾ ਘਰਵਾਲਾ ਸਮਝਦੀ ਰਹੀ ਜਿੱਡਾ ਹੌਸਲਾ ਤੂੰ ਲਈ ਫਿਰਦੀ ਆ ਨਾ ਰੱਬ ਤੇਰੀ ਜ਼ਰੂਰ ਸੁਣੂਗਾ ਅਸੀਂ ਤੁਹਾਡੇ ਤੇ ਬੋਝ ਤਾਂ ਨਹੀਂ ਹੈ ਕਮਲੀ ਕਦੇ ਧੀਆਂ ਵੀ ਬੋਝ ਹੁੰਦੀਆਂ ਨੇ ਮਾਮਾ ਤੇ ਤੂੰ ਚੰਗੀ ਖਬਰ ਲੈ ਕੇ ਮੁੜੀ ਹੈ ਇੰਨੇ ਚੰਗੇ ਵੇਲੇ ਮੁੜੀ ਹੈ ਕੱਲ ਨੂੰ ਇਹਦਾ ਮੰਗਣਾ ਹੈ ਤੇ ਤੂੰ ਸ਼ਗਨਾਂ ਦੇ ਸਾਰੇ ਕੰਮ ਨਾਲ ਕਰਵਾਉਣੇ ਹਾਂਜੀ ਚੱਲ ਫਿਰ ਆ ਜਾ ਓ ਬੀ ਕੇਅਰਫੁਲ ਮੇਰਾ ਇੱਕ ਵਾਰੀ ਸਗਨ ਨਹੀਂ ਹੋਇਆ ਇੱਧਰ ਸਗਨਾਂ ਦੇ ਕਿਹੜੇ ਦਿੱਤੇ ਪਏ ਨੇ ਉਹ ਰੱਬ ਦੇ ਘਰ ਦੇਰ ਐ ਅੰਧੇਰ ਨਹੀਂ ਤੂੰ ਹੌਸਲਾ ਰੱਖ ਬਸ ਨਾ ਹੌਸਲੇ ਨੂੰ ਮੈਂ 22 ਸਾਲਾਂ ਦਾ ਜੇ 5-7 ਸਾਲ ਹੋਰ ਟੱਪ ਗਿਆ ਨਾ ਭਾਬੀਆਂ ਨੇ ਬਟਣੀ ਥਾਂ ਤੇ ਡਾਈ ਲਾਉਣੀ ਆ ਮੇਰੇ ਗੱਲਾਂ ਕਰਦਾ ਚੱਲ ਉੱਠ ਤੋ ਰਾ ਚੱਲ ਨਾ ਤੇਰੀਆਂ ਮਸ਼ੀਨ ਜੀ ਬੰਦੇ ਵੀ ਲੱਭ ਲੈਂਦੀ ਓਏ ਤੂੰ ਦੇਖਦਾ ਜਾ ਕੀ ਕੀ ਲੱਭ ਲੈਂਦਾ ਇਹ ਫੇਸਬੁੱਕ ਤੇ
टोनी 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 किन्ने क टोनी आउणगे लैवी आ लभ गया टोनी सिंह हुण फिर मैं ना इहनू अपनी कुड़ी वाली आईडी तो चैट करके घेर के लियाउणा की कहिंदा आ गया जवाब हैं अग्गे भी देखदे आ फिर आ गया लैवी नू बुलाउणे आ 10:30 बजे स्ट्रॉबेरी हिल मन गया उहनू आऊगा हाँ आ जा मेरे पुत्त दे अगला पिछला सब बोलेगा तू पर तुसी ता पंजाब पुलिस वाले नहीं उन्हां दे हत्थी दा पंजाब वारी चढ़िया ना सानू सब पता किवें बुलाईदा ओए आपां जलील होण नहीं करना यानू ਕੱਟ ਦੋ ਯਾਰ ਹੁਣ ਕਿਹੜਾ ਸੀ ਜਿਉਣਾ ਅੱਗੇ ਚੰਨੋ ਬੜੇ ਖਤਰਨਾਕ ਬੰਦੇ ਨੇ ਅੱਜ ਟੋਨੀ ਕੱਲ ਨੂੰ ਆਪਾਂ ਫਿਰ ਐਵੇਂ ਨਹੀਂ ਪਤਾ ਜੀਤ ਜਿਉਂਦਾ ਜੀਤ ਜਿਉਂਦਾ ਹੈ ਤਾਜੀ ਉਹ ਕਿੱਥੇ ਆ ਸਾਨੂੰ ਨਾ ਪਤਾ ਲੱਗ ਸਕੇ ਤਾਂ ਤੂੰ ਟੋਨੀ ਨੂੰ ਮਾਰਿਆ ਤੂੰ ਨਾ ਮੰਨੀ ਸਾਰੀ ਆਪਦੀ ਬਾਂਦਰ ਸੈਨਾ ਮਰਵਾ ਕੇ ਫੇਰ ਸਾਹ ਲਈ ਤੂੰ ਫਿਰ ਇੱਥੇ ਬੈਠੀ ਕਿਹਾ ਕਰੇਗੀ ਤਾਂ ਹੀ ਉਹਨਾਂ ਨੇ ਜੈਲੀ ਮਾਰਤਾ ਤਾਂ ਹੀ ਉਹਨਾਂ ਨੇ ਤਾਜੀ ਮਾਰਤਾ ਉਹ ਕੁਝ ਨਹੀਂ ਹੁੰਦਾ ਕਿਸੇ ਨੂੰ ਹਾਂ ਆ ਟੋਨੀ ਦਾ ਬੈਗ ਆ ਨਾ ਇਹਨੂੰ ਖੋਲ ਕੇ ਦੇਖ ਇਹਦੇ ਵਿੱਚ ਜ਼ਰੂਰ ਕੁਝ ਹੋਊ ਇਹ ਛੋਣਾ ਲੈ ਇਹ ਤਾਂ ਟੋਨੀ ਦੇ ਪਾਪੇ ਦਾ ਉਹ ਪੈਪੇ ਦਾ ਓਏ ਲੱਗਦਾ ਪਾਪੇ ਦਾ बस आही समान सी आ किया गड्डी दी आरसी है किसे गेल ना दे बंदे दी है स्ट्रीट नंबर 123-7575 ए ओही गली नहीं जिथे पीजा जांदा सी हां टोनी रहंदा किसी और ड्रेस ते आ गड्डी एस ड्रेस ते लई फिरदा है ताजी ताजी जी जरूर 7575 जी होगा लामा पुलिस नु फोन ले फोन कड ओए ओ रहण दे टोनी का कतल होया कि पुलिस आपां नूं इन्हां कदी गेड़ च पा ले पहला यह तो पक्का पता लगे भी जीत उत्थे है जे उत्थे है तो मिंट च पुलिस बुला लांगे आपां ओ पर पता लाउण लई एडे खतरनाक बंदियां कोले जाऊ कौन ओ तू रहण दे हाँ भाई किधर मैं थोड़े गवांड च नवा आया जी वह मेरी संगली जो निकल के कुत्ता भज गया थोड़ी कहीं आया होना साडा तो बुआ बंद थी सवेर का इतने किमें आ सकता ना एक बाघा बार्डर का गेट है जो दिन च करी खुलता है पंजाब बारी खोल देंगे अगला दो लाख अंदर निकल गया होना टोमी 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 टोमी
ਪਤਾ ਲੱਭਦਾ ਫਿਰਦਾ ਆਪਣਾ। ਇੱਥੇ ਨਹੀਂ ਆਇਆ ਛੋਟੇ ਵੀਰ, ਚੱਲ ਅੱਗੇ ਦੇਖ। ਓ ਬਾਈ ਜੀ, ਤੁਸੀਂ ਮੁਰਗਾ ਮੁਰਗਾ ਤਾਂ ਖਾਂਦੇ ਹੋਵੋਗੇ। ਆਹੋ ਬਸ ਫਿਰ, ਟੋਮੀ ਹੱਡੀਆਂ ਖਾਣ ਦਾ ਮਾਰਾ ਤੁਹਾਡੀ ਕਿ ਨਹੀਂ ਆਇਆ ਹੋਣਾ ਜੀ। ਓ ਹੈਲੋ, ਇਹ ਕੈਨੇਡਾ ਤੇ ਇੱਥੋਂ ਦੇ ਕੁੱਤੇ ਹੱਡੀਆਂ ਨਹੀਂ ਖਾਂਦੇ। ਓ ਅੱਛਾ ਜੀ, ਸਾਡੇ ਵਾਲੇ ਪੁਤੰਦਰ ਤਾਂ ਇੰਨੇ ਕਾਇਮ ਨੇ ਜੀ, ਹੱਡੀਆਂ ਤਾਂ ਇੱਕ ਪਾਸੇ, ਹੱਡੀਆਂ ਦੇ ਐਕਸਰੇ ਵੀ ਨਹੀਂ ਛੱਡਦੇ, ਵਿੱਚ ਹੀ ਛੱਕ ਜਾਂਦੇ ਨੇ। ਕੀ ਨਾਮ ਆ ਉਹ ਤੇਰਾ? ਬੋਲ। ਮੇਰਾ ਨਾਂ ਜੇ ਤਾਜੇ। ਇੰਨਾ ਚਿਰ ਹੋ ਗਿਆ ਤੈਨੂੰ ਇੱਥੇ ਖੜੇ ਨੂੰ, ਕਿਤੇ ਕੁੱਤੇ ਦੀ ਆਵਾਜ਼ ਸੁਣੀ? ਉਹ ਨਹੀਂ ਜੀ, ਉਹ ਮੇਰੇ ਵਾਂਗ ਜ਼ਿਆਦਾ ਨਹੀਂ ਬੋਲਦਾ, ਹੋ ਸਕਦਾ ਦਰਵਾਜ਼ੇ ਦੇ ਉਲੇ ਕਿਤੇ ਲੁਕਿਆ ਬੈਠਾ ਹੋਵੇ। ਕੁੱਤਾ ਲੱਭਦਾ ਲੱਭਦਾ ਕਿਤੇ ਆਪਣੀ ਕੁੱਤੇ ਖਾਣੀ ਨਾ ਕਰਾ ਲਈ। ਚੱਲ ਚੱਲਦਾ ਬਣ, ਚੱਲ ਚੱਲ ਵੀ ਚੱਲ ਠੀਕ। ਯਕੀਨ ਹੋਰ ਵੀ ਪੱਕਾ ਹੋ ਗਿਆ, ਅੰਦਰ ਜ਼ਰੂਰ ਕੁਛ ਨਾ ਕੁਛ ਹੈ, ਤਾਂ ਇਹ ਤੈਨੂੰ ਅੰਦਰੋਂ ਪਹੁੰਚਾਤਾ, ਇਹ ਕੋਸ਼ਿਸ਼ ਹੋਰ ਕਰ। ਉਹ ਜਾਣ ਦੇ, ਜੇ ਤੂੰ ਇੱਕ ਵਾਰੀ ਮੈਂ ਉਹਨਾਂ ਦੇ ਦੇੜੀ ਚੜਿਆ ਨਾ, ਅਗਲਿਆਂ ਨੇ ਮੈਨੂੰ ਮੱਕੀ ਦੇ ਦਾਣੇ ਵਾਂਗੂ ਭੜਕਾ ਭੜਕਾ ਕੇ ਮਾਰਨਾ। ਮੱਕੀ ਦੇ ਦਾਣੇ ਤਾਂ ਫਿਰ ਵੀ ਪੌਪਕੌਰਨ ਬਣ ਜਾਂਦੇ, ਤੇਰਾ ਤਾਂ ਬਣਨਾ ਵੀ। ਜੇ ਤੈਨੂੰ ਪਹਿਚਾਣਦੇ ਆ, ਤੂੰ ਜੈਲੀ ਨੂੰ ਅੰਦਰ ਭੇਜ ਦੇ। ਮੈਂ ਤਾਂ ਸੁਣਿਆ ਨਹੀਂ ਕੀ ਕਿਹਾ। ਆਹੋ ਤੇਰੇ ਮੈਂ ਖੋਲਾ ਕੰਨ ਹੁਣ। ਠੀਕ ਆ, ਫਿਰ ਮੈਂ ਹੀ ਜਾਂਦੀ ਹਾਂ। ਉਹ ਤੂੰ ਪਾਗਲ ਹੋ ਗਈ, ਅਗਲਿਆਂ ਤੈਨੂੰ ਜਾਂਦੀ ਪਛਾਣ ਲੈਣਾ ਵੀ ਜੀਤ ਦੇ ਘਰ ਵਾਲੀ ਹੈ। ਤੁਸੀਂ ਵੀ ਸਾਰੇ ਪੁੱਠੇ ਕੰਮ ਕਰਦੇ ਹੋ, ਇਹੋ ਜਿਹੇ ਕੱਪੜੇ ਪਾ ਕੇ ਤੈਨੂੰ ਟੋਮੀ ਲੱਭਣ ਭੇਜਦਾ, ਤੇ ਜੇ ਕੋਈ ਕੱਟਾ ਬੱਛਾ ਲੱਭਣ ਭੇਜਦੇ ਤਾਂ ਅਗਲੇ ਯਕੀਨ ਵੀ ਕਰਦੇ। ਵੇਖੋ ਅੰਦਰ ਤਾਂ ਮੈਂ ਜਾਊਂਗੀ, ਹੁਣ ਤੁਸੀਂ ਵੇਖਣਾ ਹੈ ਮੈਂ ਅੰਦਰ ਕਿਵੇਂ ਜਾਊਂਗੀ। Here, we're going to go down to here. We're going to pick up the package from him. He's going to pick up the package over here. Oh, meri jeb cha kutta nahi hai ga mere kol. Main kehna kutta tere kol hai. Oh, main kehda bulldog kol hai tera. Oh, main tera sir paad dunga tera. Tu meri gall sun, mere kol nahi hai ga tera kutta. Oh shit. Paaji, unna ne bar ki jab palya, log katthe hoye pae ne. Oh pagal sala. Oh, inu itthon pujauna paina. Itthe aunty gondi na andar aa jaan. Chalo chaliye. Oh, main nahi kita kutta chori. Oh, tu kita mera kutta chori. Oh, chori nu murga si jidi main city marwati. Dekhn nu harshiya lagda hai, tera vi pata kha gaya ho main. Ki rala paaye ho tusi? Paaji, ਇਹਨੇ ਮੇਰਾ ਕੁੱਤਾ ਚੋਰੀ ਕੀਤਾ ਜੀ। ਕੋਈ ਕੁੱਤਾ ਚੋਰੀ ਨਹੀਂ ਕੀਤਾ, ਚਾਹੇ ਮੇਰੀ ਤਲਾਸ਼ੀ ਲੈ ਲਓ ਤੁਸੀਂ। ਨਾ ਤਲਾਸ਼ੀ ਲੈਣ ਨੂੰ ਤੂੰ ਸਾਲਿਆ ਜੇਬ 'ਚ ਪਾਈ ਫਿਰਦਾ ਹੈ? ਉਹ ਸਾਲੇ ਦੀ ਗੱਲ ਨਾ ਕੱਢ, ਇਹ ਪੰਜਾਬੀ ਦਾ ਲੱਕ ਹੈ, ਚਟਾਕਾ ਬਹੁਤ ਪੈਂਦਾ ਇੱਥੇ। ਉਹ ਭਾਜੀ ਮੇਰਾ ਸੱਚੀਓ ਸਾਲਾ। ਚਲੋ ਭਾਜੀ, ਫੈਸਲਾ ਕਰਾ ਕੇ ਜਾਓ ਸਾਡਾ। ਚਲ
ਸਾਡਾ ਫੈਸਲਾ ਲੈਣਾ ਭਾਜੀ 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 ਸਾਡਾ ਫੈਸਲਾ ਸੁਣ ਜੋ ਭਾਜੀ ਕੀ ਮੁਸੀਬਤ ਆ ਯਾਰ ਕਿਨੇ ਦਿੱਤਾ ਇਹਨੂੰ ਕਮਲੇ ਜੀ ਨੂੰ ਘਰ ਇੱਥੇ ਪੁਲਿਸ ਨਾ ਚਾਹੁੰਦੀ ਹੋਈ ਵੀ ਗੇੜੇ ਮਾਰਨ ਲੱਗ ਪਈ ਇਸ ਦੇ ਫਰਮ ਹੇਅਰ ਜੈਂਟਲਮੈਨ ਨੋ ਪ੍ਰੋਬਲਮ ਨੋ ਨੋ ਓਕੇ ਵੈਲ ਪਲੀਜ਼ ਬੀ ਔਨ ਯੂਰ ਵੇ ਦੈਨ ਯਾ ਆਜਾ ਚੱਲ ਓਕੇ ਤਾਂ ਨੋ ਇੱਥੇ ਚਲੀ ਚਨੋ ਅੰਦਰ ਆਜਾ ਹੁਣ ਇਸ ਦੇ ਸਟਿਲ ਅ ਪ੍ਰੋਬਲਮ ਸਰ ਨੋ ਪ੍ਰੋਬਲਮ ਆਜਾ ਉਹ ਇੱਧਰ ਕਿੱਧਰ ਮੂੰਹ ਕੇ ਆਜਾ ਹੁਣ ਉਹ ਅੰਦਰ ਹੈ ਪਤਾ ਹੈ ਇੱਧਰ ਆ ਛੱਤਰ ਸਿੰਘ ਬੋਲਦਾ ਗੱਲ ਸੁਣੋ ਧਿਆਨ ਨਾਲ ਤੁਸੀਂ ਪਿਛਲੇ ਕੁਝ ਦਿਨਾਂ 'ਚ ਕਿਸੇ ਪ੍ਰੈਗਨੈਂਟ ਔਰਤ ਨੂੰ ਮਕਾਨ ਤਾਂ ਨਹੀਂ ਦਿੱਤਾ ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਜਾਣ ਕਰ ਉਹਦੇ ਘਰ ਦੇ ਫਿਕਰ ਕਰ ਰਹੇ ਸੀ ਉਹਦਾ ਜੇ ਕਿਸੇ ਵੀ ਔਰਤ ਨੂੰ ਮਕਾਨ ਦਿੱਤਾ ਕੋਈ ਵੀ ਔਰਤ ਆਈ ਸਭ ਤੋਂ ਪਹਿਲਾਂ ਮੈਨੂੰ ਫੋਨ ਕਰਿਓ ਆਵਾਜ਼ ਕਾਹਦੀ ਆ ਕਿਤੇ ਕਮਲੇ ਜਿਹਾ ਕੁੱਤਾ ਸੱਚੀ ਤਾਂ ਨਹੀਂ ਆ ਗਿਆ ਇੱਥੇ ਕਮਲਾ ਆਪ ਇਹੋ ਜਿਹੇ ਕੁੱਤਾ ਹੋਣਾ ਹੁਣ ਦੱਸ ਫਿਰ ਕਿਵੇਂ ਕਰਨਾ ਚੱਲੀਏ ਪੁਲਿਸ ਕੋਲੇ ਸਬੂਤ ਆਪਣੇ ਕੋਲੇ ਆ ਇਹ ਸਾਬਤ ਕਿਵੇਂ ਕਰਾਂਗੇ ਵੀ ਇਹ ਕਿਹੜਾ ਜੀਤ ਦਾ ਹੀ ਹੈ ਇਹਨਾਂ ਬਲੈਕ ਇਹਨੇ ਮੰਨਣਾ ਕਿਤੇ ਮੰਨਣਗੇ ਜੈਲੀ ਜੇ ਦੋ ਚਪੇੜ ਨਾਲ ਟੋਨੀ ਬੋਲ ਸਕਦਾ ਤਾਂ ਇਹ ਵੀ ਬੋਲਣਗੇ ਟੋਨੀ ਤਾਂ ਕੱਲਾ ਜਾੜ ਥੱਲੇ ਆ ਗਿਆ ਸੀ ਆਪਣੇ ਤਾਂ ਮੰਨ ਗਿਆ ਇਹ ਤਾਂ ਪੂਰੀ ਫੌਜ ਹੈ ਉਹ ਫਿਰ ਫੌਜ ਕਿਹੜਾ ਸਾਰੀ ਜਿਹੜੀ ਆਪਸ 'ਚ ਜੱਫੀ ਪਾਈ ਤੁਰੇ ਫਿਰਦੇ ਹੋਣਗੇ ਕੱਲਾ ਕੱਲਾ ਤਾਂ ਹੁੰਦੇ ਹੀ ਹੋਣਗੇ ਭਾਜੀ ਮੈਂ ਪਤਾ ਕਰ ਲਿਆ ਚੰਨਪ੍ਰੀਤ ਕੌਰ ਦਾ ਕੁਛ ਨਹੀਂ ਪਤਾ ਚੱਲ ਰਿਹਾ ਭਾਜੀ ਉਹ ਦੋ ਨਾਲ ਦੇ ਬੰਦਿਆਂ ਦਾ ਤਾਂ ਆਪਾਂ ਨੂੰ ਨਹੀਂ ਪਤਾ ਲੋਕਾਂ ਤੋਂ ਕੀ ਪੁੱਛਦੇ ਫਿਰਾਂਗੇ ਆਪਾਂ ਕੋਈ ਨਹੀਂ ਭਾਜੀ ਮੈਂ ਕਰਦਾ ਕੁਛ ਮਾਰ ਹਿੱਟ ਤੂੰ ਮਾਰ ਤੂੰ ਮਾਰ ਤੂੰ ਮਾਰ ਤੂੰ ਇੱਧਰ ਰਹਿਣਾ ਤੂੰ ਬਾਹਰੋਂ ਆਇਆ ਤੂੰ ਮਾਰ ਓਏ ਆ ਕੀ ਜਬੜੀਆਂ ਮਾਰੀ ਜਾਂਦੇ ਹੋ ਕਦੇ ਆਪਸ 'ਚ ਲੜੀ ਜਾਂਦੇ ਹੋ ਕਦੇ ਇਕੱਠੇ ਖੇਡਦੇ ਫਿਰਦੇ ਹੋ ਉਹ ਜਿਹਨੇ ਮਾਰਨੀਆਂ ਮਾਰੋ ਯਾਰ ਐਵੇਂ ਕਮਲੇ 'ਚ ਇਹ ਤਾਂ ਆਪ ਹੀ ਗੋਲ ਕਰਾਉਂਡ ਫਿਰਦਾ ਹਾਂਜੀ ਭਾਜੀ ਠੀਕ ਹੈ ਭਾਜੀ ਮੈਂ ਆ ਕੀ ਕਰ ਰਹੇ ਹੋ ਚੰਪ੍ਰੀਤ ਕੌਰ ਜਿੱਥੇ ਤੂੰ ਕੰਮ ਕਰਦਾ ਸੀ ਜੀਤ ਵੀ ਉੱਥੇ ਸੀ ਹੁਣ ਕਿੱਥੇ ਆਓ ਮੈਨੂੰ ਨਹੀਂ ਪਤਾ ਛੱਡੋ ਮੈਨੂੰ ਐ ਕਾਹਨੂੰ ਮੰਨਣਾ ਇਹ ਬਾਲ ਲੋੜੀ ਜਾਂਦਾ ਇਹਦਾ ਤੁਸੀਂ ਜਾਣਦੇ ਨਹੀਂ ਮੈਂ ਕੌਣ ਹੈ ਛੱਡੋ ਮੈਨੂੰ ਕਿਹਾ ਤੈਨੂੰ ਕੌਣ ਹੈ ਤੂੰ ਆ ਕੀ ਕਰ ਰਹੇ ਹੋ ਸਾਡੇ ਮੁੰਡਾ ਜੰਮਿਆ ਉਹਦੀ ਲੋੜੀ ਬਾਲਣ ਲੱਗਿਆ ਕੌਣ ਹੈ ਤੈਨੂੰ ਲੋੜੀ ਦੇ ਭੋਜ ਬੁੱਲੇ ਨਹੀਂ ਇੱਕ ਮਿੰਟ ਦੱਸ ਜੀਤ ਕਿੱਥੇ ਆ ਮੈਨੂੰ ਨਹੀਂ ਪਤਾ ਮੈਂ ਬਸ ਇੱਕ ਮਹੀਨਾ ਪਹਿਲਾਂ ਹੀ ਉੱਥੇ ਜੁਆਇਨ ਕੀਤਾ ਦੇਖਦਾ ਕੀ ਅਗਲਾ ਯਾਰ ਨਹੀਂ ਮਾਈ ਪਾਰਟੀ ਤੇਰਾ ਪੁੱਤ ਚੜੂਗਾ ਹਾਥੀ ਹੋ ਸਕਦਾ ਤੁਹਾਡਾ ਬੰਦਾ ਮੈਥੋਂ ਪਹਿਲਾਂ ਹੀ ਉੱਥੇ ਹੋਵੇ ਤੂੰ ਕੀ ਕੰਮ ਕਰਦਾ ਉੱਥੇ ਡਰੱਗਸ ਵੇਚੀ ਦੀ ਕਿਹਦੇ ਲਈ ਕੰਮ ਕਰਦਾ ਇਹ ਨਹੀਂ ਪਤਾ ਦੇਖਦਾ ਕੀ ਅਗਲਾ ਯਾਰ ਤੂੰ ਚਾਰ ਕਿਤਾਰੇ ਖੁੱਲਾ ਦੇ ਬਾਕੀ ਲੈ ਕੇ ਖੁੱਲਾ ਚੈੱਕ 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 ਨਾ ਮਸਤ ਪਰ ਮਸ ਨੂੰ ਕਦੇ ਮਿਲਿਆ ਨਹੀਂ ਸਾਡੇ ਕੋਲ ਇੱਕ ਵੈਨ ਆਉਂਦੀ ਹੈ
ਉੱਤੇ ਮਾਲ ਸਪਲਾਈ ਕਰਦੀ ਹੈ। ਮਾਲ ਕਿੱਥੇ ਪਹੁੰਚਣਾ? ਸਾਨੂੰ ਉੱਪਰ ਆਰਡਰ ਆ ਜਾਂਦਾ। ਬਸ ਮੈਂ ਹੋਰ ਕੁਝ ਨਹੀਂ ਜਾਣਦਾ, ਇੰਨਾ ਕੀ ਜਾਣਦਾ ਬਸ। ਲਾ ਪੱਟੀ ਵਾਲਾ ਹੋ ਮਲੇ ਦੀ ਧੀ ਵਿਆਹੀ। ਮੈਂ ਸੱਚੀ ਕੁਝ ਨਹੀਂ ਜਾਣਦਾ। ਨਹੀਂ ਮੈਂ ਕੁਝ ਨਹੀਂ ਜਾਣਦਾ, ਕੁਝ ਨਹੀਂ ਜਾਣਦਾ ਮੈਂ। ਮੇਰਾ ਯਕੀਨ ਕਰੋ, ਕੁਝ ਨਹੀਂ ਜਾਣਦਾ ਮੈਂ। ਪਾਣੀ ਪਾਣੀ ਆਲਾ ਫੜ ਡੱਫ ਲੈ। ਤਿੰਨ ਸਾਲ ਹੋ ਗਏ ਇੱਥੇ ਆਏ ਨੂੰ। ਬਾਪੂ ਨੇ ਜ਼ਮੀਨ ਕਹਿਣੇ ਰੱਖ ਕੇ ਭੇਜਿਆ ਸੀ, ਹਾਲੇ ਵਿਆਜ ਵੀ ਨਹੀਂ ਮੋੜ ਸਕਿਆ ਸੀ ਕਿ ਰੋਜ਼ ਇੰਡੀਆ ਤੋਂ ਫੋਨ ਆਉਣ ਲੱਗ ਪੈਂਦੇ ਕਿ ਕੀ ਬਣਿਆ ਤੇਰਾ। ਕਰਜ਼ੇ ਤੋਂ ਤੰਗ ਆ ਕੇ ਬਾਪੂ ਨੇ ਫਾਹਾ ਲੈਣ ਦੀ ਕੋਸ਼ਿਸ਼ ਕੀਤੀ, ਬਸ ਫਿਰ ਪੈਸਾ ਕਮਾਉਣ ਦੇ ਲਾਲਚ ਇਹਨਾਂ ਨਾਲ ਜੁੜ ਗਿਆ। ਹੁਣ ਇੱਕ ਮਹੀਨੇ 'ਚ 7 ਲੱਖ ਰੁਪਏ ਭੇਜ ਚੁੱਕੇ। ਤੈਨੂੰ ਸੱਚੀ ਜੀਤ ਬਾਰੇ ਕੁਛ ਨਹੀਂ ਪਤਾ? ਮੈਂ ਸੱਚ ਕਹਿਣਾ, ਮੈਨੂੰ ਜੀਤ ਬਾਰੇ ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਮੈਨੂੰ। ਤਾਂ ਜੀ ਜੀਤ ਤੱਕ ਪਹੁੰਚਣ ਲਈ ਸਾਨੂੰ ਜੈਕ ਤੱਕ ਪਹੁੰਚਣਾ ਪੈਣਾ, ਉਸ ਲਈ ਤੈਨੂੰ ਇਹਨਾਂ ਦੀ ਜੁੰਡਲੀ 'ਚ ਰਲਣਾ ਹੀ ਪੈਣਾ। ਮੈਨੂੰ ਨਾ ਨਾ ਕਹੀ ਤਾਂ ਜੀ, ਤੈਨੂੰ ਨਾ ਕਹਿਣ ਨਾ ਦੇਈ। ਹਾਲੇ ਤੇਰਾ ਫੋਨ, ਤੇਰੇ ਬਾਪੂ ਦਾ ਨੰਬਰ ਮੈਂ ਲੈ ਲਿਆ, ਜੇ ਤੈਨੂੰ ਕੰਮ 'ਤੇ ਨਾ ਲਗਵਾ ਸਕਿਆ ਮੈਂ ਤੇਰੇ ਬਾਪੂ ਨੂੰ ਫੋਨ ਕਰਕੇ ਦੱਸ ਦੇਣਾ ਤੂੰ ਕਿਹੜੇ 10 ਨੌਂ ਦੀ ਕਮਾਈ ਕਰਕੇ ਭੇਜਦਾ ਹੈ। ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਉਹਨੂੰ ਫਾਹਾ ਲੈਣ ਦੀ ਵੀ ਲੋੜ ਹੈ। ਪਰ ਮੇਰੀ ਗੱਲ ਤਾਂ ਸੁਣੋ, ਸਮਝ ਗਿਆ ਨਾ? ਸਮਝ ਗਿਆ। ਤੁਸੀਂ ਟੈਨਸ਼ਨ ਨਾ ਲਓ ਭਾਜੀ, ਬੰਦਾ ਬੜੇ ਵਿਸ਼ਵਾਸ ਦਾ, ਮੇਰੇ ਲਾਗਲੇ ਪਿੰਡ ਦਾ, ਇਸ ਲਈ ਤਾਂ ਲੈ ਕੇ ਆਇਆ। ਕਿਹੜਾ ਪਿੰਡ ਆ ਤੇਰਾ? ਗਿੱਦੜਵਾਹ ਜੀ। ਨਛੱਤਰਾ, ਕੰਮ ਟੇਢਾ ਕਰ ਲੂ ਇਹ? ਹਾਂਜੀ ਭਾਜੀ, ਬੋਲ। ਹੁਣ ਪੰਜਾਬ ਸਰਕਾਰ ਨੇ ਸਾਰੀਆਂ ਚੁੰਗੀਆਂ ਮੇਰੇ ਕਰਕੇ ਤਾਂ ਚੱਕੀਆਂ ਨੇ ਜੀ। ਓਏ ਕਨੇਡਾ, ਇੱਥੇ ਡਰੱਗ ਵੇਚੀ ਦੀ ਆ, ਵੇਚ ਲੇਗਾ? ਲੈ ਦੱਸੋ, ਸਰੀ ਦੇ ਵਿੱਚ ਕੈਮਿਸਟਰੀ ਦੁਕਾਨ ਖੋਲਣੀ, ਕਿੱਥੇ ਮੈਂ ਬਹਿ ਜੂੰਗਾ? ਮੈਂ ਦਵਾਈਆਂ ਦੀ ਦੁਕਾਨ ਦੀ ਗੱਲ ਨਹੀਂ ਕਰਦਾ। ਓਏ ਇੱਥੇ ਕੋਕੇਨ ਵੇਚਣੀ ਪੈਣੀ ਆ। ਹੁਣ ਘਰ ਦੀਆਂ 100 ਮਜਬੂਰੀਆਂ ਹੁੰਦੀਆਂ ਨੇ, ਕੰਮ ਤਾਂ ਕਰ ਲਈਆਂ ਕਰੂੰਗਾ। ਇਹ ਸਾਡਾ ਗਾਹਕ ਹੈ ਜੋਨੀ। ਜਦੋਂ ਦਾ ਇਹਦੀ ਘਰਵਾਲੀ ਨੂੰ ਪਤਾ ਲੱਗਿਆ ਕਿ ਇਹ ਡਰੱਗਸ ਲੈਂਦਾ, 24 ਘੰਟੇ ਇਹਦੇ ਨਾਲ ਚੁੰਬਕ ਵਾਂਗ ਚਿਪਕੀ ਰਹਿੰਦੀ ਹੈ। ਇਹਦੇ ਕੋਲ ਸਮਾਨ ਪਹੁੰਚਾਉਣਾ। ਬਸ ਤੁਸੀਂ ਐਂ ਦੱਸੋ, ਇਹ ਮਿਲੂਗਾ ਕਿੱਥੇ? ਹੋਟਲ ਲਿਓ ਪਾਰਟ, ਸਵੇਰੇ 10 ਵਜੇ। ਤੇਰਾ ਤਾਂ ਪਤਾ ਨਹੀਂ, ਗੋਰਾ ਤਾਂ ਪੂਰਾ ਜੱਟ ਲੱਗਦਾ। ਵੇਟਰ, ਤੈਨੂੰ ਤਾਂ ਆਵਾਜ਼ਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ। ਕਿਤੇ ਮੈਨੂੰ ਜੁੱਠੇ ਭਾਂਡੇ ਚੱਕਣ ਨੂੰ ਨਾ ਕਹਿੰਦਾ ਹੋਵੇ। ਤੂੰ ਮੂੰਹ ਫੇਰ ਲਈ, ਇੱਥੇ ਹੋਰ ਵੀ ਬੈਰੇ ਹੈਗੇ ਆ, ਤੂੰ ਬਸ ਜੌਨੀ ਨੂੰ ਲੱਭਣ 'ਚ ਧਿਆਨ ਦੇ। ਵੇਅਰ ਇਜ਼ ਹੀ? ਵੇਟਰ, ਗੁੱਸਾ ਨਹੀਂ ਫੜਿਆ ਜਾਏਗਾ। ਜਾ ਹੁਣ ਜਲਦੀ ਜਾ। ਜਾਣੀ ਨਹੀਂ ਲੱਗਦਾ।
ਲੈ ਆ ਤਾਂ ਆ ਬੈਠਾ ਆ ਗਿਆ ਪੁੱਤ Okay, so we were going to the Right. So where were we? I was thinking that we would go to the movies. Yeah. Yeah. That's disgusting. Yeah. It's just yeah. What is that? Napkin. This weekend we can go. Right? And Johnny? What? The freak. Do you know? No. Are you sure? Yeah, I'm going to go side to Nicole, side to. All right. What's he doing? This guy's strange. Okay. So we're going to go to Put some butter on it. Hey. Oh my goodness. Oh. Hey, what are you doing? ਕੱਲਾ ਨਾ ਛੱਡੀ ਜੱਟੀ ਇਹਨੂੰ ਫਿਰ ਕਹਿੰਦੀ ਬੰਦਾ ਨਸ਼ੇ ਕਰਦਾ Who the hell is that guy? I don't know. Do you need my help? Oh yes, I just leave me alone. ਕੀ ਹੋਇਆ? ਉਹ ਕੱਲੇ ਨੂੰ ਛੱਡ ਦਿਓ ਨੀ? ਹੈ? ਮੈਂ ਕੁਝ ਕਰਦੀ ਆ। ਜਾ। Your shirt's all wet. What? Are you okay? Yeah, that's okay. Let's go. ਸਤਿ ਸ਼੍ਰੀ ਅਕਾਲ ਭਾਜੀ ਵੈਰੀ ਗੁੱਡ ਤਾਜੀ ਬੰਦਾ ਦੇਖਣ ਨੂੰ ਤੂੰ ਮੂਰਖ ਜਿਹਾ ਲੱਗਦਾ ਪਰ ਨਿਕਲਿਆ ਕੰਮ ਦਾ ਅੱਜ ਤੋਂ ਤੂੰ ਸਾਡੇ ਲਈ ਪੱਕਾ ਮਿਹਰਬਾਨੀ ਭਾਜੀ ਨਾਲੇ ਮੈਂ ਕਦੋਂ ਤੱਕ ਉਪਰਿਆਂ ਵਾਂਗੂ ਬੈਠਾ ਰਹਿੰਦਾ ਜੀ ਨਛੱਤਰਾ ਜੀ ਭਾਜੀ ਇਹ ਇਹਨੂੰ ਵੱਡਾ ਬੈਗ ਜੀ ਭਾਜੀ ਠੀਕ ਹੈ ਭਾਜੀ ਆ ਇੰਨਾ ਸਮਾਨ ਫੜਾਤਾ ਕਹਿੰਦੇ ਕੈਲਗਰੀ ਪਹੁੰਚਾਉਣਾ ਜਲੀ ਕੈਨੇਡਾ ਚ ਪੁਲਿਸ ਦੇ ਨਾਕੇ ਕਿੱਥੇ ਕਿੱਥੇ ਹੁੰਦੇ ਨੇ ਜਿੰਨਾ ਤੂੰ ਸਮਾਨ ਲਈ ਫਿਰਦਾ ਨਾ ਤੈਨੂੰ ਪੁਲਿਸ ਨਹੀਂ ਸਿੱਧਾ ਆ ਕੇ ਆਰਮੀ ਹਟਾਓ ਕੈਨੇਡਾ ਦੀ ਇੱਕ ਤਾਂ ਮੈਨੂੰ ਇਹ ਨਹੀਂ ਜਾਣ ਦਿੰਦਾ ਫਿਕਰ ਨਾ ਕਰਦਾ ਜੀ ਫੜੇ ਤਾਂ ਤੂੰ ਤਾਂ ਜਾਏਗਾ ਨਾ ਜੇ ਬੈਗ ਕਿੱਥੇ ਲੈ ਕੇ ਜਾਏਗਾ ਮੈਂ ਕੁਝ ਸਮਝਿਆ ਨਹੀਂ ਦੇਖ ਇਹਨਾਂ ਦੇ ਬੌਸ ਤੱਕ ਪਹੁੰਚਣ ਦਾ ਇਹੀ ਇੱਕ ਤਰੀਕਾ ਹੈ ਜਾਂ ਤੂੰ ਇਹਨਾਂ ਦਾ ਬਹੁਤ ਵੱਡਾ ਫਾਇਦਾ ਕਰਾ ਦੇ ਜਾਂ ਬਹੁਤ ਵੱਡਾ ਨੁਕਸਾਨ ਫਾਇਦਾ ਤਾਂ ਤੇਰੇ ਕੋਲ ਹੋਣਾ ਨਹੀਂ ਨੁਕਸਾਨ ਤੂੰ ਅੱਜ ਕਰਾ ਸਕਦਾ ਹੈ ਇਹਨਾਂ ਦੀ ਕੋਠੀ ਦੇ ਸ਼ੀਸ਼ੇ ਭੰਦੀ ਹੈ ਨਹੀਂ ਉਹਨਾਂ ਦੇ ਕੋਲੇ ਜਾ ਕੇ ਆ ਕਹਿ ਦੇ ਕਿ ਤੇਰੇ ਕੋਲ ਕੋਈ ਬੈਗ ਖੋ ਕੇ ਲੈ ਗਿਆ ਉਹ ਮੁੜ ਕੇ ਮੇਰੀ ਲਾਸ਼ ਵੀ ਨਹੀਂ ਲੱਭਣੀ ਗੱਲਾਂ ਕਰਦੀ ਹੈ ਕਾਜੀ ਮੇਰੇ ਜੀਤ ਤੱਕ ਪਹੁੰਚਣ ਦਾ ਇਹੀ ਉਹ ਕੀ ਜੀਤ ਲਈ ਹੈ ਤੈਂ ਤੈਨੂੰ ਜੀਤ ਦੀ ਫਿਕਰ ਹੈ ਬਸ ਤੇਰੀ ਨਿਗਾਹ ਸਾਡੀ ਜਾਂਦੀ ਦਾ ਕੋਈ ਫਿਕਰ ਹੀ ਨਹੀਂ ਨਾ ਜਦੋਂ ਦੇਖਦੀ ਹੈ ਮੇਰੀ ਪੂਛ ਨੂੰ ਅੱਗ ਲਾ ਕੇ ਭੇਜ ਦਿੰਦੀ ਹੈ ਜਾ ਕੇ ਫੂਕਿਆ ਲੰਕਾ ਹੱਥੋਂ ਕੀ ਤੇਰੇ ਵਾਲੀ ਮਾਫ ਕਰ ਦੇ ਤਾਜੀ ਤੈਨੂੰ ਮੈਂ ਕੁਝ ਜ਼ਿਆਦਾ ਹੀ ਆਪਣਾ ਸਮਝ ਲਿਆ ਸੀ ਸ਼ਾਇਦ ਇਸ ਲਈ ਤੇਰੇ ਤੇ ਹੱਕ ਤੇ ਵਿਸ਼ਵਾਸ ਜ਼ਿਆਦਾ ਰੱਖ ਲਿਆ ਸੀ ਸਮਝਾਇਆ ਨੂੰ ਇਹਨੇ ਇੱਕ ਘਰ ਵਾਲਾ ਤਾਂ ਗਵਾਈ ਲਿਆ ਹੁਣ ਕਿਤੇ ਦੂਜਾ ਨਾ ਗਵਾਲੇ ਚਨੋ ਚਨੋ ਗੱਲ ਸੁਣ ਮੇਰੀ ਇੱਕ ਮਿੰਟ ਗੱਲ ਸੁਣ ਮੇਰੀ ਚਨੋ ਚਨੋ ਜਿੱਦ ਨਾ ਕਰ ਤਾਜੀ ਜ਼ਿੰਦਗੀ ਚ ਦੋ ਲੋਕ ਮੇਰੇ ਦਿਲ ਦੇ ਸਭ ਤੋਂ ਨੇੜੇ ਆ ਇੱਕ ਜੀਤ ਤੇ ਤੂੰ ਜੀਤ ਲਈ ਮੈਂ ਜਿੰਨਾ ਦੁਖੀ ਹਾਂ ਨਾ ਜੇ ਤੈਨੂੰ ਕੁਛ ਹੋ ਗਿਆ ਉਸ ਤੋਂ ਵੱਧ ਦੁਖੀ ਹੋਵਾਂਗੀ ਕਿਉਂਕਿ ਉਹਦੀ ਵਜ੍ਹਾ ਮੈਂ ਹੋਵਾਂਗੀ ਕਰ ਤਾਂ ਹੁਣ ਵੀ ਉਹੀ ਰਹੀ ਹੈ ਨਾ ਜੇ ਕੁਛ ਹੋ ਗਿਆ ਦੱਸ ਕੀ ਕਰ ਲੇਗੀ ਤੂੰ ਆ ਡਬਰੂ ਨਾਲ ਲੈ ਕੇ ਆਏਂਗੀ ਮੈਨੂੰ ਬਚਾਉਣ ਨਹੀਂ ਕੈਨੇਡਾ ਆਉਂਦੇ ਹੀ ਉਹ ਜਿਹੜੇ ਪੁਲਿਸ ਵਾਲੇ ਨੂੰ ਮਿਲੇ ਸੀ ਉਹਦੀ ਮਦਦ ਲੈਣ ਦਾ ਟਾਈਮ ਆ ਗਿਆ ਪਰ ਇੱਕ ਗੱਲ ਯਾਦ ਰੱਖੀ ਮੈਂ ਦੋਸਤ ਗਵਾ ਕੇ ਕਰਾਲਾ ਨਹੀਂ ਲੱਭਣਾ
तू फिक्र ना करता जी, ये लॉकर च कैमरा फिट किया है। तू जो भी करेगा, जिथे भी जाएगा, सब साड़ी निगाह च रहेगा। शो दम ऑफिसर। ओ वेख, ताजी, हुण बस उन्हां नूं जाके कह दे कि तेरे कोले ओ बैग है नहीं। ताजी, तू जिथे भी जाएगा ना, 500 मीटर दे घेरे विच पुलिस प्रोटेक्शन तेरे नाल रहेगी। डोंट वरी एंड गुड लक। दिस वे सर। ताजी, आपका ध्यान रखें। जा रहे फिर? हाँ। मैनू तो पता है तू मेरे नाल जिन्ना मर्जी लड़ पे, मैनू प्यार भी बहुत करदा है, पर जिन्हू नहीं पता कि उन्हू दसे तो बिना ही चल जाएगा। भाई, मैं आ सच वाला बोझ ना नाल लेके नहीं जाना चाहता। फिर सोचता की है, जाके कह दे सारी दिल की गल उन्हू। चन्नो, मैं सोचा जान तो पहला मन हल्का कर ही लवां। चन्नो, तेनू पता मैं कनेडा तेरे नाल क्यों आया सी? मैनू सी कि तेरा जीत इस दुनिया ते है ही नहीं, जां इन्ना गलत है भी वो तेरे नाल हुण नभाउणा नहीं चाहुंदा। मैं सोचा सी मैं नभाऊंगा। चन्नो, पता जो मैं तेनू पहली बारी देखे सी, मेरा खेतीबाड़ी च मन ही नहीं लगता सी। मैं कई बारी कले खड़ के बस कहीं नाल गल्लां करी जानियां, तां मेरी बेबे सोचती सी साडा मुंडा कमला हो गया, कई जादू टूने भी कराए मेरे थे, पर उन्हों की पता सी मैं तेरे प्यार च कमला होया फिरदा। मैं तेनू इन्ना प्यार करदा चलो, मैनू ये तू मेरी अखा तो आप ही पढ़ लेंगी, पर तू तो कदे मेरी अखा च अखा पा के देखे नहीं। पर एक गल का मैनू पता लग गया, जिन्ना प्यार मैं तेनू करदा ना वो दुखे ते वध तू जीत नू करदी। मैं तेरे जीत में लेके आऊंगा। ताजी, जरूरी तो नहीं प्यार सिर्फ मुंडे कुड़ी च हुंदा है, तो दोस्तां च भी तो हो सकता है। ते तेरी ये दोस्त तेनू सच्ची बहुत प्यार करती है। मेरा विश्वास है कि तू मुड़ेगा, मेरी जीत नाल ही मुड़ेगा।
ਮੈਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ। ਬੋਲ ਤਾਂ ਸਾਨੂੰ ਧੋਖਾ ਦੇਗਾ, ਸਾਨੂੰ ਧੋਖਾ ਦੇਗਾ। ਆ ਕੀ ਹੋ ਗਿਆ ਭਾਜੀ? ਉਹ ਕੁਛ ਨਹੀਂ, ਆਪਾਂ ਨੂੰ ਧੋਖਾ ਦਿੰਦਾ ਸੀ, ਤੂੰ ਵੀ ਖੋਲ ਲੈ ਦੋ ਹੱਥ। ਨਹੀਂ ਭਾਜੀ, ਹੁਣ ਬੰਦੇ ਕੁੱਟਣੇ ਛੱਡੀਏ ਜੀ, ਨਵੇਂ ਅਸੂਲ ਬਣਾਈਏ। ਉਹ ਤੂੰ ਸਾਨੂੰ ਅਸੂਲ ਨਾ ਸਿਖਾ, ਤੂੰ ਬੜੀ ਛੇਤੀ ਮੁੜਿਆ ਕੈਲਗਰੀ ਤੋਂ। ਆ ਦੇ ਇਹਨੂੰ ਤੀਜਾ ਬੈਗ। ਹਾਂਜੀ, ਮੈਨੂੰ ਤੀਜਾ ਹੀ ਦੇ ਦਿਓ ਜੀ, ਦੂਜਾ ਮੈਂ ਤੂੰ ਖੋ ਕੇ ਲੈ ਗਏ। What happened? He lost the bag. He lost the bag. ਕਿੱਥੇ ਗਿਆ? ਰਸਤੇ ਇੱਕ ਨੰਬਰ ਕਰਨ ਵਾਸਤੇ ਕਾਰ ਰੋਕੀ ਸੀ, ਪਤਾ ਨਹੀਂ ਕਿਧਰੋਂ ਦੋ ਨੰਬਰੀ ਬੰਦੇ ਆ ਗਏ, ਮੈਂ ਤੋਂ ਬੈਗ ਖੋ ਕੇ ਲੈ ਗਏ। What's he saying? He's saying somebody snatched the bag when he was in the washroom. ਭਾਜੀ ਸੱਚ ਭਾਜੀ ਗੱਲ ਤਾਂ ਸੁਣੋ ਭਾਜੀ, ਭਾਜੀ ਜਿਹਨੂੰ ਪਹਿਲਾਂ ਕੁੱਟੀ ਜਾਂਦੀ ਸੀ ਉਹਦੇ ਵਾਲਾ ਕਪਤਾਨ ਮਿਲ ਲਓ, ਮੈਨੂੰ ਨਾ ਮਾਰੋ ਭਾਜੀ, ਸੱਚੀ ਕਹਿਣਾ ਮੈਂ। Hi Jack, that new guy Taji, he lost the bag. No, that's not what he's saying. He's not accepting that. Okay. Okay, I'm sending it to you, all right? ਪੰਜਾਬੀ ਰੱਖਣ ਲੱਗੇ ਮੌਤ ਪੈਂਦੀ ਸੀ। ਇੱਕ ਮਿੰਟ, ਮੈਨੂੰ ਹੱਥ ਨਹੀਂ ਲਾਉਣਾ, ਮੈਨੂੰ ਸ਼ਰੀਰ ਦਾ ਸੱਚੋ ਜਾਣਦਾ। ਮੈਨੂੰ ਨੀ ਪਤਾ, ਮੇਰੇ ਕੋਲ ਨੀ ਹੈਗਾ ਬੈਗ। ਹਾਜੀ, ਵੇਅਰ ਇਜ਼ ਮਾਈ ਬੈਗ? ਮੈਂ ਤੁਹਾਨੂੰ ਕਿਵੇਂ ਸਮਝਾਵਾਂ? ਚਲੋ ਮੈਂ ਅੰਗਰੇਜ਼ੀ ਬੋਲਦਾ, ਦੇਖਿਓ ਜੇ ਸਮਝ ਆ ਜੇ ਤਾਂ। ਦੋ ਬੰਦੇ ਭਾਗ ਕੇ ਆਤੇ ਹੈਂ, ਬੈਗ ਕੋ ਚਪਟਾ ਮਾਰ ਕੇ ਲੈ ਆਤੇ ਹੈਂ। ਵਾਟ ਇਜ਼ ਹੀ ਸੇਇੰਗ? ਹਾਏ ਰੱਬਾ, ਇੱਕ ਤਾਂ ਤੁਹਾਡੇ ਇੱਥੇ ਸਕੂਲਾਂ 'ਚ ਗੁਰਮੁਖੀ ਵੀ ਪੜ੍ਹਾਉਂਦੇ, ਸਾਡੇ ਪੰਜਾਬ 'ਚ ਪਤਾ ਨਹੀਂ ਕੀ ਅੱਗ ਲੱਗੀ ਹੈ, ਦੂਜੀ ਜਮਾਤ ਤੋਂ ਅੰਗਰੇਜ਼ੀ ਲਾ ਦਿੰਦੇ ਨੇ। ਚੱਲ ਮੈਂ ਸਮਝਾਉਣਾ, ਮੈਂ ਕਾਰ ਕਾਰ, ਮੈਂ ਦੋ ਬੰਦੇ ਭਾਗ ਕੇ ਬੈਗ ਕੋ ਚਪਟਾ ਅਤੇ ਫੁਰ
फुर फिर किन्नी दूर फुर दूर तो ही फुर हाँ सच्ची कहना भज गए Where's my bag? मैनू नहीं पता I need my bag. मेरी गलत मेरी गलत Did you trace it? Understands English. Get the translator. Okay. Otherwise, I'll kill him. Drag das te mene kithe ne? Nahi ta maar denge tenu. Channu kol. Channu. Main channu da dost haan taaji. Oh Punjab bhul bhul tenu itthe aayi hai. ਕਿੱਥੇ ਚੰਨੂ ਆ ਜਿਹੜਾ ਮੇਰੇ ਗੱਲ ਚ ਤਵੀਤ ਪਾਇਆ ਹੈ ਨਾ ਕਹਿੰਦੇ ਬੀਜੀ ਚੰਨੂ ਤੈਨੂੰ ਇਸ ਵੇਲੇ ਦੇਖ ਰਹੀ ਹੈ Thank you.
अपनी गुड़िया किवें आ? तैनू याद करती है। बहुत वधिया, पूरा ख्याल रखी दा उहदा। तैनू जिस वेले मेरी सब तों वध जरूरत सी, मैं तैनू उस वेले छड्ड के चले गया। सॉरी। What is he saying? तैनू कह दे बैग कोई खो के लै गया। He's saying somebody snatched the bag. Who? इन दस दे राजगड्डी रोकी सी, दो बंदे खो के लै गए। Well, I'm waiting. He stopped the car somewhere. Some person came and snatched the bag. He's lying. I want the truth. I will try. Wait. पर तू ये हाल तक पहुंचा किवें? बहुत लंबी कहानी है ताजी, इन्होंने अपन ना टाइम नहीं देना। मैं तैनू बाद च दसदा। चन्नू कित्थे आ? 500 मीटर दूरी ते आ, पुलिस नाल है। जैक, something's not right. Let's talk about the cops. Get it out of them. We gotta go. Let's go. Let's go. Move out. We are on the move. बहुत सारे पैसे कमा के मैं घर वापस जाऊंगा, पर मेरी इस मजबूरी का ना इन्होंने गलत फायदा चुकया। थोड़ा पिज़्ज़ा। मैं तो नहीं ऑर्डर किया पिज़्ज़ा। एड्रेस तो थोड़े लिखा जी। एड्रेस रॉन्ग होना, मुड़ के चेक कर लो। किवें आ भाई, पिज़्ज़ा देना आया सी? हाँ जी। ऑर्डर असी किया सी, एड्रेस गलत लिखा हो गया। ऐ कर, अरे नाल चल, नाल तैनूं तेरे पैसे भी दईए। पिज़्ज़े वंड के किन्ने क कमा लैना? कुछ खास नहीं जी। पैसे पूसे भी कमाने का इरादा? क्यों नहीं कमाने पाजी? बाप बनने वाला मैं, उस नन्ही जान से दुनिया ते आने तो पहला ना बहुत सारे पैसे कमा के मैं वापस जाना। वैसे जगतार पाजी, की सप्लाई कराना तुसी मेरे तों? ओ कुछ नहीं, दवाइयां च पाउण वाला केमिकल आ। झूठ, नशे बेचदे हो तुसी लोकां नूं? अज दसदा पुलिस वाले। पुलिस नूं तां तूं तां दसेगा जे इत्थों जावेगा। छड्डदे मैनूं? इदां छड्डदी ऐ जद तक साडी हां च हां नहीं मिलांदा ना तैनूं नशा दे ही जां। हाजरी तां कल फड़ी जाणा तुसी। दस किवें?
ਇਸੇ ਕਰਕੇ ਤਾਂ ਪੀਜ਼ਾ ਗਲਤ ਐਡਰੈਸ ਤੇ ਮੰਗਾਈਦਾ ਸੀ ਤਾਂ ਕਿ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਨਵਾਂ ਪੰਛੀ ਕਿਹੜੇ ਪਿੰਜਰੇ 'ਚ ਕੈਦ ਆ। ਪਰ ਮੈਨੂੰ ਗਲਤ ਪਤਾ ਕਿਉਂ ਦਿੱਤਾ? ਹੁਣ ਮੈਂ ਤੈਨੂੰ ਕੀ ਦੱਸਦਾ ਕਿ ਮੈਂ ਪੀਜ਼ਿਆਂ ਦੀ ਬੇਸਮੈਂਟ 'ਚ ਰਹਿਣਾ ਅੱਠ ਅੱਠ ਮੁੰਡਿਆਂ ਦੇ ਨਾਲ। ਚੱਲ ਰੱਬ ਜੋ ਕਰਦਾ ਚੰਗੇ ਲਈ ਕਰਦਾ। ਤੂੰ ਮੈਨੂੰ ਦੱਸ ਆਪਣੀ ਨਿੰਮੀ ਦਾ ਕੀ ਹਾਲ ਆ? ਨਿੰਮੀ ਨਹੀਂ ਸੁੱਖਾ ਆ। ਸੁੱਖਾ ਨਹੀਂ ਹੈਗਾ, ਨਿੰਮੀ ਆ। ਬਹੁਤ ਲੱਤਾਂ ਮਾਰਦਾ, ਸੁੱਖਾ ਆ। ਆਪਾਂ ਹੁਣੇ ਪਤਾ ਕਰ ਲੈਂਦੇ ਹਾਂ, ਜੇ ਤਾਂ ਲੱਤ ਮਾਰੀ ਫਿਰ ਤਾਂ ਸੁੱਖਾ, ਜੇ ਨਹੀਂ ਮਾਰੀ ਫਿਰ ਨਿੰਮੀ। ਠੀਕ ਹੈ ਨਿੰਮੀ ਪੁੱਤ, ਆਪਣੀ ਮੰਮੀ ਨੂੰ ਦੱਸ ਕਿ ਤੂੰ ਸੁੱਖਾ ਨਹੀਂ ਨਿੰਮੀ ਆ। ਦੇਖਿਆ, ਨਹੀਂ ਮਾਰੀ ਨਿੰਮੀ ਆ। ਥੱਕ ਗਿਆ ਬੇਚਾਰਾ, ਸੋ ਗਿਆ ਸੁੱਖਾ, ਮੈਨੂੰ ਜ਼ਿਆਦਾ ਪਤਾ। ਤਾਜੀ, ਤਾਜੀ, ਸਾਨੂੰ ਛੱਡ ਕੇ ਇਕੱਲਾ ਕਿੱਥੇ ਚੱਲਿਆ? ਬਸ ਹੁਣ ਤਾਂ ਇਕੱਲੇ ਰਹਿਣ ਦੀ ਆਦਤ ਪਾ ਲੈਣੀ ਹੈ। ਤੇ ਜਿਹੜੀ ਮੈਨੂੰ ਸੱਚੇ ਦੋਸਤ ਦੀ ਆਦਤ ਪਾਤੀ ਉਹ? ਤਾਜੀ, ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਲਾ ਸਕਦਾ। ਥੈਂਕ ਯੂ ਯਾਰ। ਓਏ, ਖਿਆਲ ਰੱਖੀ ਚੰਨੋ ਦਾ। ਅੱਛਾ।